ਕੀ ਸੀ ਆ ਪਹਿਲੇ ਛੱਪੜ ਟੱਕ ਕੀ ਹੋਇਆ ਕੀ ਆ ਮੈਂ ਦੰਦ ਭੰਨਿਆਗਾ ਤੇਰੇ ਕਿਉਂ ਦੰਦ ਕਾ ਨਹੀਂ ਭੰਨੇਗਾ ਉਹ ਸ਼ੁਕਰ ਕਰ ਮੈਂ ਇੱਥੇ ਦੰਦਰੀ ਕਰ ਲਈ ਆ ਵੀ ਨਹੀਂ ਤਾਂ ਮੈਨੂੰ ਕਿਨੇ ਰੱਖਣਾ ਸੀ ਉਧਰ ਮੂੰਹ ਕਰਕੇ ਸਾਲ ਆ ਉਸ ਇਲਾਕੇ ਦਾ ਮੱਛਰ ਮਰੇ ਉਧਰ ਮੂੰਹ ਕਰ ਇਧਰ ਕੋ ਫੈਮਿਲੀ ਬੈਠੀ ਤੇਰੀ ਫੈਮਿਲੀ ਬੈਠੀ ਤੇਰੀ मैं ना मैं ना पता लगे ना मेरा पता लगे भाई जारी नहीं मैं किवे पता लगे फुफी भतीजा कठे खलोते तू बड़ा बड़ा होई ऐ चवल आर्मी तेरे चवल तू बड़ा मैं इंजीनियर है बकरा इते बकरा लेन गया बकरी ले आया मैं कहा बकरा दे दे के ना अम्मी दे नाल दे ना उत्ते जाके तांगी ना करे साले कुर्बानी च की वक्त बादल लत्ता पेट्रोल पंप ते गया ते उत्ते जाके ना नौड़ा तेल हैगा ये ਉਥੇ ਤੇਰੀ ਮਾਂ ਦਾ ਕਿਹੜਾ ਕੋਲੂ ਲੱਗਾ ਹੁੰਦਾ ਹੈ ਹੈ ਇਹਦਾ ਮੁਰਸ਼ਦ ਘਰ ਆਇਆ ਕਹਿੰਦਾ ਮੁਰਸ਼ਦ ਤੁਹਾਨੂੰ ਮੈਂ ਲਾ ਕੇ ਆਵਾਂ ਇਹਨੇ ਸਾਈਕਲ ਕੱਢੀ ਮੁਰਸ਼ਦ ਨੂੰ ਪਿੱਛੇ ਵਾਇਆ ਚਲਾ ਰਿਹਾ ਅੱਧਾ ਘੰਟਾ ਚਲਾਉਂਦਾ ਰਿਹਾ ਥੱਕ ਗਿਆ ਉਤਰ ਕੇ ਕਹਿੰਦਾ ਮੁਰਸ਼ਦ ਮਾਫੀ ਚਾਹੁੰਦਾ ਤੁਹਾਨੂੰ ਕੰਡ ਹੋਣਦੇ ਤੁਸੀਂ ਚਲਾਓ ਇਹ ਤੇ ਕੁਛ ਨਹੀਂ ਇਹਦਾ ਪਿਓ ਬੜਾ ਚਵਲ ਸੀ ਇਹਦਾ ਪਿਓ ਮਰ ਗਿਆ ਫਰਿਸ਼ਤਿਆਂ ਦੇ ਦੋਜ਼ਖ ਚ ਸੁੱਟਿਆ ਚੋਰੀ ਚੋਰੀ ਜੰਨਤ ਚ ਆ ਗਿਆ ਉੱਥੇ ਫਰਿਸ਼ਤਿਆਂ ਦਾ ਧਿਆਨ ਪਿਆ ਉਹਨਾਂ ਨੇ ਇਹਦੇ ਪਿਓ ਨੂੰ ਫੜ ਕੇ ਰੱਜ ਕੇ ਕੁੱਟਿਆ ਬਾਹਰ ਆ ਕੇ ਕਹਿੰਦਾ ਤਾਜੀਆਂ ਇੰਨਾ ਹਰਕਤਾਂ ਨੂੰ ਇੱਥੇ ਕੋਈ ਨਹੀਂ ਆਉਂਦਾ ਯਾਰੋ ਪਿਓ ਦਾ ਮਸਲਾ ਜੇ ਮਾਲ ਚੰਗੇ ਹੋਣਗੇ ਤੇ ਅੰਦਰ ਜਾਏਗਾ ਨਾ ਏਅਰਪੋਰਟ ਤੇ ਜਾ ਕੇ ਕਹਿੰਦਾ ਦੁਬਈ ਜਾਣਾ ਕਿੰਨੇ ਦੀ ਟਿਕਟ ਆ ਕੇ ਤੇ 50000 ਦੀ ਕਹਿੰਦੇ 1000 ਲੈ ਲੈਣਾ ਮੈਨੂੰ ਛਾਤੇ ਭਾਰ ਮਾਮਾ ਜੰਦ ਜਾਣ ਰਹੀ ਸੀ ਉੱਥੇ ਛਾਤੇ ਭਾਰ ਤੂੰ ਵੱਜ ਜਾਣਾ ਤਾਂ ਪਿੰਡ ਚ ਮਸਜਿਦ ਬਣਨ ਦੀ ਮੌਲੀ ਸਾਹਿਬ ਕਹਿੰਦਾ ਕੀ ਕੀ ਦਿਓਗੇ ਇੱਕ ਬੰਦਾ ਕਹਿੰਦਾ ਮੈਂ ਲੈਂਟਰ ਪਵਾ ਦੇਣਾ ਦੂਜਾ ਕਹਿੰਦਾ ਮੈਂ ਪੱਖੇ ਲਵਾ ਦੇਣਾ ਆਪ ਖਲੋ ਕੇ ਕਹਿੰਦਾ ਮੈਂ ਫਿਰ ਕੇਬਲ ਲਵਾ ਦੇਣਾ ਤੇ ਤੇਰੀ ਬੇਬੇ ਵਾਲਾ ਐਮਐਮ ਚੱਲਦਾ ਮੇਰੇ ਨਾਲ ਦਰਬਾਰ ਤੇ ਗਿਆ ਉਹ ਮਲੰਗ ਇੱਕ ਧਮਾਲ ਪਾਈ ਜਾਣ ਲਿਆ ਉਹਦੀ ਬਾਹ ਫੜ ਕੇ ਕਹਿੰਦਾ ਇੱਥੇ ਤੜਫੀ ਜਾਂਦਾ ਦਵਾਈ ਕਿਹੜੀ ਲੈਂਦਾ ਉਹ ਆਪਣੇ ਮੁਰਸ਼ਦ ਦੀ ਯਾਦ ਚ ਪਾਉਣ ਡਿਆ ਸੀ ਤੇਰੇ ਵਰਗੇ ਕੁੱਤੇ ਹੁੰਦੇ ਨੇ ਪਿੰਡਾਂ 'ਚ ਚੋਰੀ ਹੋ ਜਾਂਦੀ ਤੇ ਬਾਹ 'ਚ ਪਾਉਂਦੇ ਨੇ ਚੱਲ ਹਾਊ ਮਾਮਾ ਜਦੋਂ ਚੋਰੀ ਹੁੰਦੀ ਉਹਦਾ ਭੌਂਕੀਦਾ ਹੁੰਦਾ ਹੀ ਇਹ ਤੇਰੇ ਵਰਗੇ ਕੁੱਤੇ ਵੀ ਪਿੰਡ 'ਚ ਚੁੱਪ ਬੈਠੇ ਹੁੰਦੇ ਨਾਲ ਦਾ ਕੁੱਤਾ ਕਹਿੰਦਾ ਤੂੰ ਕਿਉਂ ਨਹੀਂ ਭੌਂਕਦਾ ਕਹਿੰਦਾ ਵੱਢ ਨਹੀਂ ਤੇ ਦੰਦੀ ਰੋਣਾ ਪਾਇਆ ਕੀ ਹੋ ਜਾਣਾ ਮੈਂ ਕੁੱਤੇ ਪਿੱਲਾਂ ਦੀ ਗੱਲ ਜੀ ਨਹੀਂ ਬੋਲਦਾ ਮੈਂ ਦੁੱਧ ਚੋ ਕੇ ਲਿਆਉਂ ਡਿਆ ਯਾਰ ਦੁੱਧ ਚੋ ਕੇ ਲਿਆਉਂਦਾ ਦਾ ਕਰ ਤੇ ਜਿਹੜਾ ਸਾਰਾ ਕੰਮ ਅਗਲੀ ਇਹ ਤੂੰ ਮੇਲ ਨੇ ਮੈਂ ਦੁੱਧ ਵਾੜੇ ਚੱਲਿਆ ਹੂੰ ਆਸਤਾ ਬੋਲ ਮੈਂ ਛਾਤੇ ਖਲੋਤਾ ਤੈਨੂੰ ਦੱਸਾਂ ਨਾ ਤੈਨੂੰ ਦੱਸਾਂ ਨਾ ਦੁੱਧ ਚੋਣ ਚੱਲਿਆ ਤੈਨੂੰ ਭਰਾ ਮੋਟਰਸਾਈਕਲ ਤੇ ਜਾ ਰਿਹਾ ਕਿ ਸਪਾਈ ਦੇ ਹੱਥ ਦਿੱਤਾ ਉਹਨੂੰ ਕਹਿੰਦਾ ਅਸੀਂ ਫਸ ਕੇ ਬੈਠੇ ਤੈਨੂੰ ਕਿੱਥੋਂ ਭਾਲ ਗਏ ਬੋਝੂ ਕੇ ਰੰਡਿਆ ਅਸੀਂ ਕਰਦੇ ਨਾ ਨਹੀਂ ਇਹ ਕਰਦੇ ਸਾਰੇ ਕੰਮ ਕਰ ਲੈ ਮੈਂ ਕਹਿੰਦਾ ਘਰ ਦੀ ਵੇਲੀ ਦੀ ਸਫਾਈ ਕਰਨੀ ਚੋਰੀ ਦੇ ਹੰਦਾ ਟਾਈਮ ਹੈ ਤੈਨੂੰ ਆਪਣਾ ਸਾਰੇ ਘਰ ਦਾ ਕੰਮ ਮੈਨੂੰ ਕੱਲੀ ਨੂੰ ਕਰਨਾ ਪੈਂਦਾ ਹੈ ਬਾਕੀ ਨੌਕਰ ਦੇ ਤੇ ਪ੍ਰੋਣੇ ਨੇ ਜੁਗਰਾਨੀ ਜੀ ਸੁਣਾ ਦੀ ਇੱਥੇ ਕੱਲੀ ਲੱਗੀ ਪੜ ਰਹੀ ਹੈ ਤੈਨੂੰ ਕੋਈ ਤਕਲੀਫ ਹੈ ਕੀ ਤਕਲੀਫ ਵਾਲੀ ਕਿਹੜੀ ਗੱਲ ਹੈ ਰਾਮ ਨੇ ਕਹਿ ਦੋ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੇ ਮੂੰਹ ਨਾਲ ਲੱਗੇ ਕਿ ਤੂੰ ਭਰਾ ਹੀ ਜੁਗਰਾਨੀ ਸਾਹਿਬ ਦਾ ਸਮਝ ਆ ਰਿਹਾ ਤੇ ਮੇਰੇ ਮੂੰਹ ਨਾਲ ਲੱਗੇ ਕਿ ਤੂੰ ਮੈਨੂੰ ਜਾਣਦਾ ਨਹੀਂ ਮੈਂ ਬੜੀ ਅੱਖਰ ਜੀ ਜੁਗਰਾਨੀ ਨੂੰ ਸਮਝ ਆਇਆ ਨਾ ਚਲ ਤੂੰ ਵੀ ਮੇਰੇ ਨਾਲ ਭੈਣ ਭਲਵਾਨ ਹੈ ਤੇਰਾ ਚੁੱਪ ਕਰਨ ਦਾ ਬਟਨ ਕਿੱਥੇ ਹੈ ਮੇਰਾ ਜਾਤੀ ਬਟਨ ਜਿੱਥੇ ਮਰਜੀ ਮੈਂ ਤੂੰ ਮਾਮਾ ਲੱਗ ਨੇ ਆ ਨਾ ਖਰਾਬ ਦਾ ਬਟਨ ਆ ਨਾ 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 ਮੈਂ ਜੱਟ ਭੈਣ ਭਲਵਾਨ ਆ ਰਾਮ ਨਾਲ ਇਹ ਬਣੀ ਗੱਲ ਤਾਂ ਸਰ ਕੀ ਹੋਇਆ ਇਹ ਮਜ਼ਾਕ ਚ ਮਾਰੀ ਕਿ ਗੁੱਸੇ ਚ ਗੁੱਸੇ ਚ ਮੈਂ ਵੀ ਕਹਾਂ ਤੇਰਾ ਮੇਰਾ ਤੇ ਮਜ਼ਾਕ ਹੀ ਨਹੀਂਗਾ ਇਹ ਬਦਮਾਸ਼ੀ ਪਈ ਤੇ ਰਾਮ ਨਾਲ ਸੁਣਾ ਦੀ ਚੱਲ ਨਿਕਲ ਤੂੰ ਮਾਮਾ ਬਾਹਰ ਬਾਜ ਨੂੰ ਧੱਕੇ ਦੇ ਚੱਲ ਕਾਲੋ ਵਾਰੀ ਸਾਡੀ ਵੀ ਤੇ ਕੱਲ ਤਮੀਜ਼ ਨਾ ਰਹਿ ਗਿਆ ਨਾ ਯਾ ਤਮੀਜ਼ ਨਾ ਰਹਿ ਗਿਆ ਇਹ ਤਾਂ ਹਰਾਮ ਦਾ ਮਾਲ ਚੁਦਰਾਨੀ ਜੀ ਓ ਕੀ ਹੋ ਗਿਆ ਚੁਦਰਾਨੀ ਜੀ ਜਿਹੜਾ ਕਰੇ ਕੋ ਗਿਆ ਬੰਦਾ ਖਰਾਬ ਚੁਦਰਾਨੀ ਜੀ ਹਾਂਜੀ ਸਾਡਾ ਭਰਾ ਕਹਿੰਦਾ ਤੇਰਾ ਬਟਨ ਕਿੱਥੇ ਕੀ ਗਾ ਕੀ ਹੋਇਆ ਬੋਲਦਾ ਕੀ ਕੁਛ ਵੀ ਨਹੀਂ ਬਟਨ ਕਿੱਥੇ ਬਟਨ ਨਾ ਖਰਾਬ ਹੋਣੇ ਜੋਰ ਕਹਿਣਾ ਮੇਰਾ ਐਸਾ ਬਟਨ ਦਬਾ ਦੇ ਮੇਰੀ ਕੈਂਡੀ ਖੜਕੇ ਵੇ ਓ ਬਸ ਕਰਦੇ ਓ ਲੋਕਾਂ ਨੂੰ ਅਸੀਂ ਚੌਧਰੀ ਕੀ ਹੈ ਨਿਕਲ ਜਾ ਮੇਰੇ ਘਰ ਓ ਖੱਤਾ ਨਹੀਂ ਪਹੁੰਚਿਆ ਮਹੀਨਾ ਅਗੇ ਫੇਰ ਮੇਰਾ ਬੰਦਾ ਤੈਨੂੰ ਵੇਖ ਕੇ ਕਰਦਾ ਮੈਨੂੰ ਗੋਲਾ ਕਿਹੜਾ ਬੰਦਾ ਹੈ ਅੱਲਾ ਨੇ ਮੇਰੀ ਕਿਉਂ ਜਪਾ ਪਾਇਆ ਬਸ ਕਰਦੇ ਬੰਦਾ ਬੰਦਾ ਲਾਇਆ ਹੀ ਬਸ ਮਹੀਨਾ ਨਹੀਂ ਨਿਕਲ ਜਾ ਤੂੰ
ਤੈਨੂੰ ਪਤਾ ਚੰਗਾ ਭਲਾ ਸਾਰਾ ਕੱਲਿਆ ਤੇ ਪਾਣੀ ਨਹੀਂ ਮੰਗਦਾ। ਅੱਛਾ ਹਾਂ, ਹੋਰ ਕੀ ਮੰਗਦਾ? ਕੀ ਮੰਗਦਾ? ਪੈਸੇ ਕਾਲ ਪਹੁੰਚਣ ਨੂੰ ਚੁੱਪ ਕਰਕੇ ਨਿਕਲ ਜਾ। ਵੇ ਤੇਰਾ ਭਰਵਈਆ ਆ ਗਿਆ ਤੇ ਮੇਰੀ ਬਿਸਤੀ ਕਰੇਗਾ। ਉਹ ਬਸ ਕਰਦੇ ਭਰਵਈਏ ਦੇ ਅੰਦਰ ਨਹੀਂ ਜਾਂਦੀ ਗੋਲੀ। ਵੇ ਯਾਰ ਕਰ ਚੁਰੇ ਕੋ ਚਪੇੜ ਮਾਰਾਂ ਮੈਂ। ਚੱਲ ਪੈਸੇ ਲੈ। ਮੈਂ ਪੁਚਾ ਨਹੀਂ ਮੈਂ ਤੈਨੂੰ ਦੱਸਾਂ। ਪੁਚਾ ਰਹੀ ਨੇ। ਤੋਬਾ ਸਟਫਾਨ ਮੈਂ ਜ਼ਿੰਦਗੀ ਚ ਇਹੋ ਜਿਹਾ ਭਰਾ ਨਹੀਂ ਵੇਖਿਆ ਜਿਹੜਾ ਭੈਣ ਦੇ ਚਿੰਤਾ ਕਰਦਾ ਹੋਵੇ। ਸਮਝ ਆਇਆ ਨਾ? ਮੇਰੀ ਗੱਲ ਸੁਣੋ, ਬਾਕੀ ਨੌਕਰ ਇੱਥੇ ਕੰਮ ਨਹੀਂ ਰੱਖੇ ਨੇ। ਆਰਾਮ ਕਰਕੇ ਰੱਖਣੇ ਆ ਪ੍ਰੋਣੇ ਆਏ ਨੇ। ਪੂਰੇ ਵੇਲੇ ਦਾ ਕੰਮ ਮੈਂ ਕੱਲੀ ਕਰਨੀ ਆ। ਨਾਲੇ ਜਿਹੜੀ ਤੁਹਾਡੀ ਦੁਕਾਨੀ ਨਾ ਦੂਸਰੀ, ਹਾਂ ਉਹ ਠੀਕ ਕੁੜੀ ਨਹੀਂ ਗਈ। ਹੋ ਤੇ ਮੈਨੂੰ ਬੜਾ ਤੈਨੂੰ ਦੱਸਣ ਦੀ ਲੋੜ। ਸ਼ੀਸ਼ੇ ਅੱਗੇ ਖਲੋ ਕੇ ਹਰ ਵਾਰੀ ਐਕਸ਼ਨ ਕਰਦੀ ਰਹਿੰਦੀ ਹੈ। ਇੰਨਾ ਤੋਂ ਮੈਂ ਸਵੇਲੇ ਜਿਹੜੀ ਮੇਰੀ ਸ਼ਿਕਾਇਤ ਹੋਈ ਨਹੀਂ ਤੇਰੀ ਅੱਜ ਤੱਕ ਮੈਂ ਕਦੀ ਕੁਝ ਕਿਹਾ। ਐਜ ਪਿੰਡੋਂ ਨਿਕਲੀ ਆ ਮੈਂ। ਕਿੰਨੇ ਕਿੰਨੇ ਮੁੰਡੇ ਖਲੋਤੇ ਹੁੰਦੇ ਨੇ, ਕਈਆਂ ਨੇ ਢੋਲੇ ਪੈਸੇ ਹੁੰਦੇ ਨੇ, ਕੰਨੀਆਂ ਕੀਤੀਆਂ ਹੁੰਦੀਆਂ ਨੇ। ਵਿਸ਼ਕ ਦੀਆਂ ਸ਼ਲਵਾਰਾਂ ਕੌਣ ਆ ਗਿਆ? ਅੱਛਾ ਵਿਸ਼ਕ ਦੀਆਂ ਸ਼ਲਵਾਰਾਂ ਪਾਈਆਂ ਤੈਨੂੰ ਮੈਂ ਕਦੀ ਨਹੀਂ ਕਿਸੇ ਨੇ ਵੇਖਿਆ। ਨਹੀਂ ਨਹੀਂ, ਇਹਨੇ ਕਦੀ ਕਿਸੇ ਨੇ ਵੇਖਿਆ ਨਹੀਂ। ਤੇ ਲਾਇਆ ਹੁੰਦਾ ਚੀਰ ਕੱਢਿਆ ਹੁੰਦਾ, ਢੋਲੇ ਪਾਏ ਹੁੰਦੇ ਨੇ, ਵਿਸ਼ਕ ਦੀਆਂ ਸ਼ਲਵਾਰਾਂ ਪਾਈਆਂ ਹੁੰਦੀਆਂ, ਹਜੇ ਤੂੰ ਕਿਸੇ ਨੇ ਵੇਖਿਆ। ਮੇਰੀ ਗੱਲ ਸੁਣੋ ਚੁਦਰਾਨੀ ਸਾਹਿਬਾ, ਮੈਂ ਤੁਹਾਨੂੰ ਸਹੀ ਕਹਿ ਰਹੀ ਹਾਂ ਕਿ ਇਸ ਘਰ ਜਿਸ ਨੂੰ ਮੈਨੂੰ ਪਿਆਰ ਕਰਦੇ ਨੇ ਤੇ ਚੌਧਰੀ ਸਾਹਿਬ ਕਰਦੇ ਨੇ। ਚੌਧਰੀ? ਉਹਨਾਂ ਨੇ ਮੱਖਣ ਖਵਾਉਣੀ ਹੈ ਰੋਜ਼। ਮੱਖਣ? ਸਾਡਾ ਹੱਥ ਜੀ ਨਹੀਂ ਜਾਂਦਾ ਉੱਥੇ ਤੱਕ। ਮੈਂ ਕੀ ਕਰਾਂ? ਚੱਲ ਮੇਰੀ ਧੀ ਅੰਦਰ ਜਾ, ਤੂੰ ਬਾਹਰ ਨਾ ਨਿਕਲਿਆ ਕਰ। ਬਾਹਰ ਨਾ ਨਿਕਲਿਆ ਕਰ ਤੇ ਕੀ ਕਰਾਂ? ਮੈਂ ਮੇਰੀ ਮਜਬੂਰੀ ਹੈ। ਮੱਖਣ ਨੂੰ ਖਾਣਾ ਖਰਾਬ ਤੇ ਮੇਰੀ ਗੱਲ ਨਹੀਂ ਸੁਣ ਰਹੀ। ਤੂੰ ਜਾਣੇ ਨਾ ਮੈਂ ਸਾਨੂੰ ਖਾਣ ਆਏ ਜੇ ਕਿ ਲੈਣ ਆਏ ਜੇ।
ਦਾ ਦਿਲ ਕਰੇਗਾ ਯਾਰ ਨਹੀਂ ਨਾ 75 ਪਾਈ ਜਾਂਦੀ ਇਸ ਤਰ੍ਹਾਂ ਅੱਛਾ ਇਹਨੂੰ ਨਹੀਂ ਪਤਾ ਹੁੰਦਾ ਜੀ ਗੱਲਾਂ ਦਾ ਕਿਤਨਾ ਚੱਲ ਨਹੀਂ ਆਉਣਾ कुत्ता करेगी बगारत करेगी वो है ना ਪਰਾਠੇ ਤੰਦੂਰ ਤੋਂ ਲਵਾ ਕੇ ਲਿਆਣੇ ਪਹਿਲੇ ਮੇਰੇ ਆਪਣੇ ਥੋੜੇ ਜਿਹੇ ਕੰਮ ਨੇ ਉਹ ਕਰਾਂਗੀ
ਕਿਹੜਾ ਅੱਡਾ ਗੁਨਾਹ ਤੇਰੇ ਕਿਹੜੇ ਕੰਮ ਨੇ ਸਭ ਤੋਂ ਪਹਿਲੇ ਚੋਲੀ ਸਾਥੀ ਪਾ ਕੇ ਚੋਲੀ ਪਾ ਕੇ ਤੇ ਉਹਨੂੰ ਮਾਇਆ ਰਾਣੀ ਮਾਇਆ ਰਾਣੀ ਨੂੰ ਛਾਤੇ ਪਾਣਾ ਛੋਟੀ ਬੀਬੀ ਸਭਾ ਦੇ ਕੱਪੜੇ ਇਸਤਰੀ ਕਰਨੇ ਵੱਡੀ ਬੀਬੀ ਦੇ ਸਿਰ 'ਚ ਤੇਲ ਆਣਾ ਦੁੱਧ ਲੈ ਕੇ ਨਾ ਮੱਖਣ ਕੱਢਣਾ ਮੱਖਣ ਦਾ ਦੇਸੀ ਘਿਓ ਬਣਾਉਣਾ ਉਸ ਤੋਂ ਬਾਅਦ ਆਟਾ ਗੁਨਾਹ ਪੂਰੀ ਹਵੇਲੀ 'ਚ ਤੱਪੀਆਂ ਲਾਣੀਆਂ ਸਾਡੇ ਕੱਪੜੇ ਇਸਤਰੀ ਕਰ ਕਿਉਂ ਖੁਦਾ ਦੀ ਬੰਦੀ ਤੇ 3 ਮਹੀਨੇ ਕੰਮ ਨਹੀਂ ਮੁੱਕਣੇ ਉਹ ਜਾ ਕੇ ਮੈਨੂੰ ਆਟਾ ਗੁੰਦੇ ਮੰਦੇ ਸੀ ਜੋ ਦੇ ਪਰਾਠੇ ਦਾ ਉਹ ਮਹਿਮਾਨ ਆ ਰਿਹਾ ਉਹ ਕਿਹੜੀ ਪਰੋਠੇ ਆਂ ਜਾਏ ਨਾ ਹਾਂ ਹਾਂ ਉਹ ਪਰਾਠੇ ਤਾਂ ਆਏਗਾ ਯਾਰ ਬਹੁਤ ਅੱਛੇ ਯਾਨੀ ਚੋਰੀ ਦੀ ਆਦਤ ਮੈਨੂੰ ਪਾ ਰਹੀ ਚੋਰੀ ਨਹੀਂ ਧੁੱਪੇ ਪੈ ਕੇ ਖਾਵਾਂਗੇ ਅਬੇ ਵਕੂਫਾ ਚੋਰੀ ਉੱਥੇ ਕਰੀ ਦੀ ਏ ਜਿੱਥੇ ਮਾਲਕਾਂ ਤੇ ਨੌਕਰਾਂ ਦੇ ਵਿੱਚ ਫਰਕ ਹੋਵੇ ਇਹ ਤਾਂ ਸਾਨੂੰ ਆਪਣੇ ਧੀਆਂ ਪੁੱਤਰਾਂ ਤਰ੍ਹਾਂ ਸਮਝਦੇ ਨੇ ਤੁਝੇ ਆਪਣਾ ਬੜਾ ਆਟਾ ਗੁੰਦੇ ਮੈਂ ਦੇਸੀ ਜੋ ਦੇ ਪਰਾਠੇ ਤੰਦੂਰ ਤੇ ਲਵਾ ਕੇ ਲਿਆਣੇ ਜੀ ਦੀ ਆਵਾਜ਼ ਆ ਰਹੀ ਹੈ ਮੈਨੂੰ ਆ ਚੌਧਰਾਣੀ ਜੀ ਉਹ ਚੌਧਰੀ ਸਾਹਿਬ ਹੋਰ ਆਖਿਆ ਕੋਈ ਪ੍ਰਾਹੁਣਾ ਆ ਰਿਹਾ ਤੇ ਤੰਦੂਰ ਦੇ ਉੱਤੇ ਜਾ ਕੇ ਤੇ ਚੌਧਰਾਣੀ ਜੀ ਇਹ ਤੰਦੂਰ ਦੇ ਵਿੱਚ ਇੱਕ ਟਾਈਮ ਦੇ ਵਿੱਚ ਕਿੰਨੀਆਂ ਰੋਟੀਆਂ ਲੱਗਦੀਆਂ ਨੇ 7000 ਲਓ ਦੱਸੋ ਤੰਦੂਰ ਨੂੰ ਨਹੀਂ ਪਤਾ ਹੋਣਾ ਤੇ ਕਿਹਨੂੰ ਪਤਾ ਚੌਧਰਾਣੀ ਰੋਟੀਆਂ ਲਵਾ ਲੈ ਦੋ ਚੀਜ਼ਾਂ ਕੱਠੀਆਂ ਲਿਜਾਣੀਆਂ ਕੋਈ ਸੌਖੀਆਂ ਇੱਕ ਪਾਸੇ ਬਾਹਰ ਪਾ ਦਿੱਤਾ ਈ ਪਿੱਛੋਂ ਹੱਥ ਰੱਖੀ ਪਿੱਛੋਂ ਹੱਥ ਰੱਖ ਪਿੱਛੇ ਰੱਖਿਆ ਹੱਥ ਆਜ਼ਰਾ ਹੱਥ ਪੱਕਾ ਰੱਖੀ ਪੱਕਾ ਰੱਖਿਆ ਉਹ ਕਿੱਥੇ ਰੱਖੀ ਕੁਰਾਣਾ ਆ ਰਿਹਾ ਮੈਂ ਹੁਣ ਆਈ ਬੜੀਆਂ ਮਸਤੀਆਂ ਲੜੀਆਂ ਨੇ ਤੈਨੂੰ ਕੁਰਾਣਾ ਓਏ ਕੀ ਹੋਇਆ ਮੈਂ ਕੌਣ ਨਹੀਂ ਬਾਹਰ ਕੋਈ ਵੀ ਨਹੀਂ ਉਹ ਬਾਹਰ ਬੰਦਾ ਹੀ ਕੋਈ ਨੀ ਚੌਧਰੀ ਸਾਹਿਬ ਮਿੱਤਰ ਮਾਰਨ ਦੇ ਟਾਂਗੇ ਦੇ ਉੱਤੇ ਆ ਗਏ ਨੇ ਚੌਧਰੀ ਆ ਗਿਆ ਹਾਂ ਆ ਗਏ ਬਾਹਰ ਬੰਦਾ ਹੀ ਕੋਈ ਨੀ ਤੇ ਚੌਧਰੀ ਸਾਹਿਬ ਖਾਲੀ ਹਾਥੀ ਆ ਗਏ ਹੋ ਆਖੇ ਤੇ ਸਾਫ ਫੜ ਕੇ ਆ ਜਾਵਾਂ ਚੌਧਰੀਆਂ ਤੇ ਜੋਗੀਆਂ ਇਹ ਮਤਲਬ ਇਸ ਪ੍ਰੋਣਾ ਕੀ ਪ੍ਰੋਣਾ ਲੱਭ ਲੱਭ ਕੇ ਪਾਗਲ ਹੋ ਗਿਆ ਮੈਨੂੰ ਪ੍ਰੋਣਾ ਨਹੀਂ ਮਿਲਿਆ ਹਰ ਗੱਡੀ 'ਚ ਮੈਂ ਤਲਾਸ਼ ਕੀਤਾ ਲੋਕੀ ਥੰਦੇ ਸਨ ਮੈਂ ਚਾਹੂੰ ਯਾ ਕਿ ਮੰਨਣ ਵੇਚ ਦੇਣਾ ਚੌਧਰੀ ਸਾਹਿਬ ਤੁਸੀਂ ਵੀ 2 ਘੰਟੇ ਲਾ ਕੇ ਆ ਗਏ ਉੱਥੇ ਸਟੇਸ਼ਨ ਤੇ ਸ਼ੱਕਰ ਦਾ ਸ਼ਰਬਤ ਲਾ ਲੈਣੇ ਤੇ 400-500 ਰੁਪਈਆ ਵਾਟ ਲੈਣੇ ਯਾਰ ਤੈਨੂੰ ਪਤਾ ਨਹੀਂ ਪ੍ਰੋਣੇ ਦਾ ਆਣਾ ਜ਼ਰੂਰੀ ਆ ਪ੍ਰੋਣਾ ਬਹੁਤ ਜ਼ਰੂਰੀ ਆ ਇਹ ਮੇਰੇ ਡਿਗਰੀ ਯਾਰ ਦਾ ਪੋਤਾ ਇੱਥੇ ਆ ਰਿਹਾ ਪੈਸੇ ਦੇ ਬਹਾਨੇ ਬਈ ਅਸੀਂ ਮੁੰਡਾ ਪਸੰਦ ਕਰਕੇ ਪ੍ਰੋਣੇ ਨਾਲ ਆਪਣੀ ਧੀ ਦਾ ਰਿਸ਼ਤਾ ਕਰਨਾ ਵਾਹ ਚੌਧਰੀ ਸਾਹਿਬ ਆ ਜਿਹੜੇ ਨਾਲ ਦੇ ਪਿੰਡ ਦਾ ਚੌਧਰੀ ਨਹੀਂ ਆਹੋ ਉਸ ਨੇ ਆਪਣੀ ਧੀ ਦਾ ਨਿਕਾਹ ਇੱਕ ਕੰਮੀ ਨਾਲ ਕਰ ਦਿੱਤਾ ਜੀ ਤੇ ਮੈਂ ਕੀ ਕਰਾਂ ਤੁਹਾਨੂੰ ਮੌਤ ਆਉਂਦੀ ਅਸਲਾਮ ਅਲੈਕੁਮ ਜੀ ਕਿਹਦੇ ਮੂੰਹ ਚ ਆਵੇ ਤੋਂ ਲੈਂਦੇ ਹੋਸ਼ ਵੀ ਹੈ ਕਿ ਨਹੀਂ ਤੁਹਾਨੂੰ ਕਿਸੇ ਦੇ ਘਰ ਬੰਦਾ ਜਾਵੇ ਕਮ ਤੋਂ ਮੂੰਹ ਖੜਕਾਵੇ ਹੈ ਕਿ ਕੌਣ ਹੈ ਮੂੰਹ ਚਾਹ ਬਾਈ ਜੀ ਗੱਲ ਤੇ ਸੁਣੋ ਓਏ ਹੈ ਕੌਣ ਹੈ ਤੂੰ ਪਛਾਣਿਆ ਨਹੀਂ ਨਹੀਂ ਅੰਨੀ ਦੇ ਹੁਣ ਤਾਂ ਮੈਨੂੰ ਬਾਹਰ ਕੱਢੇ ਨਹੀਂ ਮੈਂ ਓਏ ਆ ਇਹ ਕਿਹੜੀ ਪਛਾਣ ਹੈ ਨਹੀਂ ਪਛਾਣਿਆ ਤੁਸੀਂ ਪਛਾਣਿਆ ਹੈ ਕੌਣ ਨਹੀਂ ਪਛਾਣਿਆ ਨਹੀਂ ਉੱਥੋਂ ਇੱਥੇ ਮੈਂ ਹੀ ਆਇਆ ਆ ਕਿਹੜੀ ਤੁਸੀਂ ਚੌਧਰੀ ਸਾਹਿਬ ਇਹ ਕੰਜਰ ਹੈ ਚੌਧਰੀਆ ਤਾਂ ਨਜ਼ਰ ਨਹੀਂ ਆਉਂਦਾ ਚੌਧਰੀ ਸਾਹਿਬ ਆਹੋ ਇਹ ਤੁਹਾਡਾ ਬੇਟਾ ਹੈ ਇਹ ਤਾਂ ਵੱਡਾ ਹੋ ਗਿਆ ਹੈ ਉਹ ਤੂੰ ਤਾਂ ਵੱਡਾ ਸਾਰਾ ਹੋ ਗਿਆ ਹੈ ਵਾਹ ਵੇ ਵਾਹ ਆ ਆ ਆ ਵਾਹ ਇਹਨੂੰ ਸਹਿਲਾ ਜੀ ਪੁਆਏ ਨੇ ਵਾਹ ਜੀ ਆ ਭਾਈ ਇਹ ਵੀਡੀਓ ਗੇਮ ਨਹੀਂ ਕਰਦੀ ਇਸ ਗੱਲ ਨੂੰ ਛੱਡ ਤੂੰ ਦੱਸ ਆਇਆ ਕੌਣ ਹੈ ਨਹੀਂ ਪਛਾਣਿਆ ਨਹੀਂ ਆ ਹੁਣ ਤਾਂ ਤੇਰੇ ਸਾਹਮਣੇ ਉਹਨੂੰ ਇੰਜ ਇੰਜ ਕੀਤਾ ਉਹ ਮੈਂ ਹੀ ਆ ਉਹ ਮੈਂ ਕਹਿੰਦਾ ਕੌਣ ਹੈ ਤੂੰ ਇਹ ਕਿਹੜੀ ਪਛਾਣ ਆ ਨਹੀਂ ਪਛਾਣਿਆ ਨਹੀਂ ਪਛਾਣਿਆ ਹਾਉ ਓਏ ਉਹ ਬੰਦੂਕਾਂ ਕਾਇ ਲਓ ਨਹੀਂ ਨਹੀਂ ਖਾਤੇ ਉਹ ਮਾਰ ਸੱਕੇ ਜਾਵਾ ਓਏ ਇਸ ਕੰਮ ਨਹੀਂ ਆਇਆ ਇਹ
ਕਣਕ ਦਾ ਪਿੰਡ ਚ ਵੀ ਨਹੀਂ ਸਮਗਦਾ ਪਿਆ ਕੌਣ ਹੈ ਜਿਹੜੀ ਸੱਚੀ ਗੱਲ ਹੈ ਭਾਈ ਪਰੌਣਾ ਉਹ ਇਹ ਪਰੌਣਾ ਹਾਂਜੀ ਕੱਢ ਲਓ ਡਾਂਗਾ ਉਹ ਦੇਖਾਂ ਦੇਖਾਂ ਬਾਹਰ ਚ ਕੁਆਣੀ ਆ ਅੱਛਾ ਅੱਛਾ ਯਾਰ ਤੇ ਭਾਈ ਦੇਰ ਦੀ ਇੰਤਜ਼ਾਰ यार मम्मी इथे ही हुन्ना है ठीक है फिर ठीक है मैं क्या अपना गल सुनो खिदमत शुरू कर दे मैं खिदमत मैं अनार खवाना परौने मैं ताने नहीं कुछ नहीं ले तो तेरे को मैं खाना नहीं या फिर फिर ले ले गया दूध पियोगे हां जी दूध पियोगे नहीं अच्छा नहीं लगता मेरे से पहले भी दो पर्चे हुए हैं चली सावेरी तो अनार हिल गए एक टिका मैं लिया दूसरा हिलता पे हां जी इन्हें दोनों ला दी दोवे हिलन गए फिर खावगा अपनी अम्मी नु कह दे अच्छा लाला जी नु कह दे ना चंगे गाने की चीज नहीं पी है ਯਾਰ ਇਹਨਾਂ ਨੂੰ ਮਿਕਸ ਕਰ ਦਿਆ ਜੂਸ ਨਿਕਲਣਾ ਫਿਰ ਮੈਂ ਆਉਂਦਾ ਅੱਛਾ ਠੀਕ ਹੈ ਟੈਨਸ਼ਨ ਨਾ ਲਈ ਅੱਛਾ ਮੈਂ ਕਿਹਾ ਜੀ ਤੁਹਾਡੀ ਤਬੀਅਤ ਖਰਾਬ ਹੈ ਕੌਣ ਦੀ ਹਾਂ ਬਹੁਤ ਜ਼ਿਆਦਾ ਤਬੀਅਤ ਖਰਾਬ ਹੈ ਨਾ ਤੇ ਇਹ ਕੈਪਸੂਲ ਕਿਉਂ ਨਹੀਂ ਖਾਉਂਦੇ ਸੁਣ ਦੀ ਚੜੀ ਲੱਗੀ ਸੁਣ ਦੀ ਚੜੀ ਨਕ ਨਕ ਚੜੀ ਜਵਾਨ ਦੀ ਪਰੀ ਦਾਦਾ ਪੀ ਲਹਾਣੀ ਆਵੇ ਮੈਂ ਕਦੋਂ ਦੀ ਠੜੀ ਵੇ ਦਾਦਾ ਇਹ ਦੁੱਧ ਤੁਸੀਂ ਆਪਣੇ ਹੱਥਾਂ ਨਾਲ ਪਾਇਆ ਅੰਨੀ ਦੇ ਕਾਵਾ ਬਣ ਗਿਆ ਜਾ ਦੁੱਧ ਲੈ ਗਿਆ ਮੇਰਾ ਖਿਆਲ ਮੇਰੀ ਉਂਗਲ ਪੈ ਗਈ ਵਿੱਚ ਮੇਰਾ ਦੇਖ ਕਰ ਬਾਈ ਚੋਰੀ ਸਾਹਿਬ ਕਿੱਥੇ ਵਿੱਚੇ ਹੋ ਜਾ ਆ ਜਾਨ ਮਜਲੀ ਇਹ ਕਿਹੜੀ ਬਾੜੇ ਵਾਂਗੇ ਆਮ ਡਾਂਗ ਨਹੀਂ ਹੈ ਇਹ ਕਿਹੜੀ ਇਹਦੇ ਉੱਤੇ ਗਾਣਾ ਬਣਿਆ ਸੀ ਮੰਜੀ ਥੱਲੇ ਡਾਂਗ ਫੇਰਦਾ ਇਹ ਮੇਰੇ ਦਾਦੇ ਨੇ ਮੇਰੇ ਪਿਓ ਨੂੰ ਦਿੱਤੀ ਸੀ ਅੱਛਾ ਜੀ ਮੇਰੇ ਪਿਓ ਨੇ ਦਿੱਤੀ ਮੈਨੂੰ ਤੇ ਮੈਂ ਹੁਣ ਦੇਣੀ ਹੈ ਤੈਨੂੰ भाई जी इतराज को नहीं लेकिन अद्धी कर लो एक दो पे और मेहमान भी आ जाए और ये डांग बड़ी खास है नहीं भाई जी मैं तो तीन जो बने भाई जी जेड़ा साडे वाल पहली बारी आवे ना हां जी उस नु सी ये डांग देने आ ए दा मतलब क्यों ए दा बड़ा फायदा जे ओ की कुत्ते नहीं पेंदे अच्छा हुन ना इस नु पेना ए तोडी परंपरा है हां जी मेनू बड़ी चंगी लगी है वाह कहना जी तेनू पता नहीं पुत्र तेरी सेवा तेरी खिदमत क्यों पे करने चोरी साहब जेड़े काम मैं पहले ओ गल सुनो खराब पुत्र जेड़े काम तू आए ना हां जी मैं तेरा कंसन च यो जा काम करना तू लोकां नु आप कहना लो जी पहली बारी मेरा काम होया जी तुम्हारी गल बजा है लेकिन मेरी गल सुन मैं पुत्र तू चुप कर जा तेनू पता नहीं अही तेनू अपनी धी दा रिश्ता देके तेनू अपना जोई बनाना पुत्र नहीं मेरा कंचर मेरा रिश्ता ले आए मैं मर गई ਇੱਦੇ ਵੱਡੇ ਮੂੰਹ ਵਾਲਾ ਮੇਰਾ ਲਾੜਾ ਸਦਕੇ ਜਾਵਾਂ ਐਡਾ ਵੱਡਾ ਮੂੰਹ ਚੌੜੀਆਂ ਦਾਸਾ ਦਾਲ ਕੰਨ ਛੋਟੇ ਛੋਟੇ ਵਾਲ ਗੰਦੀ ਜੁੱਤੀ ਗੰਦੀ ਤੋਤੀ ਗੰਦੀ ਕਮੀਜ਼ ਵਾਲਾ ਗੰਦੀ ਮਾਂ ਦਾ ਗੰਦਾ ਬੱਚਾ ਗੰਦੀਆਂ ਸੋਚਾਂ ਵਾਲਾ ਗੰਦੇ ਕੰਮ ਕਰਦਾ ਗੰਦੀਆਂ ਹਰਕਤਾਂ ਕਰਦਾ ਗੰਦਾ ਮੇਰੇ ਨਾਲ ਵਿਆਹ ਕਰੇਗਾ ਹਾਂਜੀ ਮਾਂ ਤੁਸੀਂ ਇੱਥੇ ਰਹਿੰਦੇ ਹੋ ਹਾਂਜੀ ਤੇ ਅੱਗੇ ਕਿਉਂ ਨਹੀਂ ਆਉਂਦੇ ਹਾਂ ਮੁਤਲਕਾ ਆਦਮੀ ਨੂੰ ਫੜਦੀ ਹਾਂ ਚਲੋ ਯਾਰ ਸੁਲਾ ਕਰ ਲਓ ਜਿੰਨੇ ਬਹੁਤੀ ਗਲਤੀ ਤੇ ਮੈਂ ਉਹਦਾ ਪਿਆਰ ਤੇ ਇੱਕ ਵੀ ਕੱਟ ਮਾਰਦੀ ਹੈ ਮੈਂ ਤੈਨੂੰ ਦੱਸਿਆ ਹੀ ਮੇਰੀ ਮਿਹਰਬਾਨੀ ਕੋਈ ਨਹੀਂ ਮੈਂ ਤੈਨੂੰ ਦੱਸਿਆ ਹੀ
खाना खराब दे पुत्रा फिर तू कौन एडा ढिड वधाई वधाना साडा चाहिदा सी वधा के तू फिर एडा खाना खराब दे पुत्रा फिर किसे औंतरी मां दे कुत्ते है बच्चे वे तेरी मां दा वड्डा ऑपरेशन होवे फिर तेरी भैन कंजरा दे मुंडे नाल दौड़ जावे तेरी दादी फौजी दे ट्रक दे थल्ले आवे मैनूं पता लग गया इहनूं मेरे पिछे जियो वाले छड्डे क्योंकि मेरी एडी मालूमात सिर्फ उहनां कोल ही है तेन छोटा कर ला पालू बाग पता सारे हां तू मेरी वोटी कौन तू बहुत अच्छे अगे की आओ खोता बनना हाँ। बच्ची छोटी है जानवर बड़ा यार बन जाने जी अब पिछे हो मैं लता ही मारनी है आ आ आ आ ठीक है इट फेर भी बचेगी वजह तू लिख ते की थी कोई नहीं मैं सिर्फ बोलता लिदो करता ਆ ਕਾਲ ਦਾ ਮਿਸ ਕਾਲ ਮਾਰਨ ਦੇ ਕਰ ਓ ਯਾਰ ਮੈਂ ਤੂੰ ਮੇਰੀ ਬੀਵੀ ਹੈ ਮੈਂ ਤੇਰੀ ਗੋਟੀ ਆ ਹਾਂ ਮੇਰੇ ਨਾਲ ਵਿਆਹ ਕਰੋਗੇ ਦਾ ਮੈਂ ਹੁਣ ਫਿਰ ਕੁੰਡ ਕੱਢ ਲੈ ਤੂੰ ਮੇਰੇ ਮੂੰਹ ਵਿਖਾਇਚ ਕੀ ਦੇਗਾ ਤਲਾਕ ਤੇਰੀ ਨਹੀਂ ਮੈਂ ਨਹੀਂ ਪਤਾਗਾ ਓ ਬੇਵਕੂਫੇ ਤੇਰੀ ਸੋਹਣੀ ਲੱਗਦੀ ਆ ਨਾ ਮੈਂ ਤਾਂ ਜੰਨ ਦਾ ਟੋਟਾ ਵੀ ਲੱਗਦੀ ਹੈ ਮੈਂ ਕਿਹਾ ਮੈਂ ਤੈਨੂੰ ਇੰਨਾ ਯਾਦ ਕਰਨੀ ਆ ਮੈਨੂੰ ਸਾਰੇ ਕਹਿੰਦੇ ਤੇਰਾ ਖਾਵੰਦ ਆ ਜਾਏਗਾ ਮੈਂ ਤੈਨੂੰ ਇੰਨਾ ਯਾਦ ਕੀਤਾ ਅੱਜ ਸਵੇਰੇ ਉੱਠੀ ਆ ਉੱਠ ਕੇ ਘਰ ਦਾ ਕੰਮ ਕੀਤਾ ਕੰਮ ਕਰਕੇ ਕੂੜਾ ਚੁੱਕਿਆ ਕੂੜਾ ਚੁੱਕਾ ਲੂੜੀ ਤੇ ਸੁੱਟਣ ਗਈ ਆ ਲੂੜੀ ਤੇ ਕੁੱਤਾ ਮਰਿਆ ਪਿਆ ਸੀ ਮੈਂ ਕੁੱਤੇ ਨੂੰ ਗੌਰ ਨਾਲ ਵੇਖਿਆ ਮੈਨੂੰ ਤੇਰੀ ਬੜੀ ਯਾਦ ਆਈ ਸੀ ਬੜੀ ਰਹਿ ਕੀਤੀ ਮੈਨੂੰ ਉਹ ਪਾਗਲ ਤੂੰ ਅੰਦਰ ਜਾ ਕੇ ਬੈਠ ਪਾਗਲ ਨਹੀਂ ਮੈਂ ਸਹੀ ਚੌਧਰੀ ਸਾਹਿਬ ਖਾਣਾ ਖਰਾਬ ਹਾਏ ਮੈਂ ਮਰ ਗਈ ਤੁਸੀਂ ਹੈ ਇਹ ਇਹ ਤੇਰਾ ਅਬੂ ਹੈ ਹਾਂ ਦਰ ਹੈ अल्लाह वालों फिर सच हो जानी है चल अंदर मैं ताला ला के चाबी लेके आऊंगा बड़ा खुश फिर वर्ल्ड कप ना मुल्क इजाजत मैं बच्ची थोड़ी वेख ली है डॉक्टर ਆ ਮੇਰੀ ਪੱਗ ਤੇਰੇ ਪੈਰਾਂ 'ਚ ਪਈ ਆ ਉਹ ਬੱਚਿਆ ਸੀ ਆਪਣੇ ਮੂੰਹ ਨਾਲ ਜਿਹਨੂੰ ਦਵਾਈ ਕਹਿੰਦੀ ਹੈ ਨਾ ਉਹਨੂੰ ਆਪਣਾ ਦਵਾਈ ਬਣਾਈਦਾ ਮੇਰੀ ਜ਼ਬਾਨ ਨੇ ਤੈਨੂੰ ਆਪਣਾ ਦਵਾਈ ਕਹਿਤਾ ਅੱਛਾ ਨਹੀਂ ਲੱਗਦਾ ਚਾਚਾ ਜੀ ਸਾਹ ਆਪਣੇ ਸਿਰ ਤੇ ਰੱਖੋ ਤੇ ਮੈਨੂੰ ਦੱਸੋ ਕਿ ਬੱਚੀ ਕੋਈ ਵੱਲ ਲੈ ਨਹੀਂ ਨਹੀਂ ਬੜੀ ਇਹ ਜਿਹੜੀ ਬੱਚੀ ਆ ਨਾ ਜਿਹੜੀ ਤੂੰ ਵੇਖੀ ਆ ਪਾਗਲ ਜਈ ਇਹ ਮੇਰੀ ਭਤੀਜੀ ਆ ਅੱਛਾ ਅਸਲ ਮੇਰੀ ਧੀ ਵੇਖੇਗਾ ਚੰਨ ਦਾ ਟੋਟਾ ਤੇ ਉਹ ਕਿਉਂ ਨਹੀਂ ਸ਼ੋਅ ਕਰਾਈ बच्ची कैसी आ मैं कोई गाहक तो नहीं अल्लाह माल मैं क्या हां जी आ पुराना पुत्र है जिने तेरा हल पोपो होना शादी हां जी मुंडा सोना है ना ए मेरे जिगरी यार दा पोतिया ते ओ तू किधर अपने चक्कर जीत नहीं देंदा मैं आउंदा मेरे चौथी जुम्मे दे हो गई चाचा जी इधर हाथ जरा खींच के रखो ओ तू है हां जी गल है सुना भी मेरी छोटी जी दरखास्त है ऑर्डर मैं पूरा पिंड देना अपनी धी नु दाज के लेते ठीक है बस मेरी धी दा जरा ख्याल रखना मैं अपनी बच्ची नु फुल्ला वांगू पालिया ओए गाली चोरी साहब मैं टाइम से पानी लांदा रहा टेंशन नहीं लेनी तुसी एनु बस कोई तकलीफ ना होवे ते फिर दा ब्याह ना करो हां ब्याह करो ब्याह करने बच्ची नु ते आखर आई टेंशन नहीं लेनी ठीक है जी हुन करना की है मैनूं दसो
चक्कर की है? वो तो आते अंदर कोई गंदी औरत है, वो ऐडा है मुनाल को क्यों गंदी है? गल इसरा पुत्र मैं चाहना भी साडा पिंड चंगी तरह वेख ला। हां जी जमीना चंगी तरह वेख ला। ठीक है साडे अपने बाग आ। ठीक है अपनी कास्ट हुंदी आ। हां जी एटा एटा किन्नो थाले किन्ना एटा एटा किन्नो वेखना चोरी साहब उठ जावे ते किन्नो छोटा हो जावे। मां कहना मिठे शहर किन्नो एटे एटे होते। ठीक है आओ असि जाके ले आई। जा जा ओ इत्ते छेटी ले जा जा जा। इजाजत चोरी साहब इलाका इजाजत है मेनू कुछ शिकायत का मौका ना मिले। ओ तू चोरी है या कंजरी है? शिकायत का मौका ना मिले। नवी गल देखना जी मेनू तो मुंडा बड़ा पसंद आया। मुंडा ते मेनू भी ऐसा पसंद आया। मुक्की मोह नहीं तेरे सिर च तेनू मुंडा पसंद आया पहले भी तू कर नहीं था। ओ मेरा जवाई है ते जवाई भाई होंदा पुत्रा बजा होंदा। मैं कहना अपने यार दा रुका पढ़ लईए की लिखिया उहने। पढ़ अपना यार लिखदा अस्सलामु अलैकुम वालेकुम सलाम भाई मैं अपने पुत्र को रकम के जरिए तुम्हारे गांव भेज रहा हूँ। अच्छा। मुंडा अगर पसंद आ जाए तो इसके हाथ में मंगनी की अंगूठी मैं खुद पहनाऊंगा। बाकी सब घर वालों को सलाम, चौरी को प्यार, बेटी को भी प्यार, और चुदरानी के साथ जो मैंने ज्यादती की है उसकी माफी चाहता हूँ। की मतलब ओला पैर मेरे पैर पे आ गया सी ऐ जाती। अच्छा अच्छा डारी जाना। हां मैं डारी जाना गल इतना एना जो आपी खत देने नु उन कहन भी कल पहुंच जा ते मंगनी कर देने। हां मैं तैयारी करनी है जा जल्दी आ जाई। हां जी चुदरानी जी उस नु मैं अंदर डाक के ते ताला मार देता है। तू झूठ बोल ले ताला खोल देना। नहीं चुदरानी जी बिल्कुल तुसी बेफिक्र हो जो मैं इथे बैठा बस ठीक जी। उस पराणे ने तंग कीता मैं तुनी तलाक करा। चल ठीक है मैं अंदर ही हूं। अल्लाह रहम करे पागल थे उसी तेनु की हो गया। बादशाह सलामत हम अनारकली हैं। खुदा दा नाम अन अनारकली दी दुकान 2.5 करोड़ दी तेरा किसे 2500 नहीं देना। बादशाह सलामत जी। गुस्ताख हम बादशाह देखना चाहते हैं। अगर आपने बादशाह देखना है तो उससे पहले आपको दो वजीरों को देखना पड़ेगा। आवे नहीं नाल ही नहीं किते जाना। बादशाह सलामत जी हमें शहजादा सलीम से मिलना है। जा शहजादा सलीम लेके आ। ओ कह दियो सुता सैर करा के लिया किथे जाना चाहते हो? हम यादगार जाना चाहते हैं। यादगार होते नहीं है जड़ देते हो? ओ एक मिनट ठहर जा तू ही समझा रहे होते चढ़े हो नहीं चढ़ देते उठे तेन नहीं फिर भी तू की है की है नारकली। मैं नीला घूम दिया दर दर है आल जा। ओ नहीं मैं तो सच बात छा माशाल्लाह चिड़ी बनी है एहो जी चिड़िया होंगे ने आंडा देके दूसरी चिड़ी नूं दसनी होंदी है मैं दिता ही मैं दिता ही। आलम पना वेख लो बादशाह बनया दो सफे दी कापी वरगा मुंह इहदा आलम पना। असल में बात यह है आपकी रियाया इस वक्त बिल्कुल नाराज बैठी है आपसे। फौरन मलका आलिया नचाई जाए। तेरा की मतलब है मलका आलिया हुन नचेगी? खबरदार जी इत्थे कोई नचया क्यों उत्थे नच सकदे हो भाई मैं अगे मजा ही आ गया बस समझ आ पर मजा आ गया। मैं पिंड ले जाके अंब खवाने ने। नहीं अंब खान का एक तरीका होंगे। मैं तेन दस दिना अंब करो पहले ना ठंडा। अच्छा फिर कूलर च हाथ पाओ। अच्छा अंब बाहर कड्डो उन वेख के लाइट च हसो
ठीक है, उस तू बाद करो पोला। अच्छा तू पहले खादा है? नहीं नहीं, तेरे हाथ से तो लगता है। वो तो मैं वैसे हंसी हूं। अंबार कर ना, उन हल्का हल्का करो पोला। हां हां, तू खादा है? नहीं खादा। या फिर तू किसी ने खांदे हम देखे हैं? मेरा आईडिया तो खा लूंगा। अच्छा, करो पोला। इंज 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 की टक बाहर आ जाएगी। पागल हुई है। आमनू काट के पोला करो। सज्जे देखो, खब्बे देखो, कोई देखता तो नहीं? क्यों इस तरह आम शर्मा जाता है, एकदम सख्त हो जाता है। ठीक है। अच्छा। मैं तेन खोवांगा। अच्छा। लेकिन आज तू लाल सुआ जोड़ा है तेरे को? हाँ? वो व्याह ते बड़ा जरूरी होता है। अच्छा, तैयारी कर ले, आज ही तेरा मेरा निकाह है। मैं तैयारी करनी है, तू भी तैयारी फड़। ले, मैं ते परसों की तैयारी फड़ी है। परसों दी राती तैयारी मेरे नाल लड़ पई। क्यों? कहंदी मेरा की करना ही। मैं कहा दो दिन ठहर जा। गल समझ जांदी ने। वाह जी वाह, अपना चाह लिया कामया? कामया चाह लिया? अस्सलाम वालेकुम जनाब। जनाब मक्खन भट्टी साहब, की हाल है जनाब? ठीक हो? हाँ जी शुक्र है। कि ए किधर यार शिकार ते है सी? असी मैं समझे ठीक कराना है। नहीं नहीं, मैं वे थवाड़े दी चकल होंदे चढ़िए। ए कल्ले ही हो या नाल कोई आया? नहीं नहीं, नाल मेरे मैडम भी है। बुलावा? बुला। आ जाओ मैडम जी। किथे मैडम? मैडम किथे? तेरी रिपोर्ट भी यही है। अगो मजाक करना ते होर अगो तेनु खुरक करा ते होर पिंड जाओ। मैं सुनया पिंड च बड़े ताकतवर शिकार ने। हां जी, इथे ते सुज्जे होए शिकार ने। अच्छा आओ, कदी सूर मारे? नहीं। फेर मारी हुन? आए मार, फेर मार न मार। ए आगे मिठाई लगी है, मार फेर नु। अच्छा, ना ना मैं बना नहीं है भाई। नी जेड़ा कच्चा पाए यार, मार मार। जंगल च गया, जंगल च सामने शेर आया, हाथ पा के शेर चीरता, रीछा आया भी चीरता, हाथी आया भी चीरता, दुकानदार ने कुत्ते कुत्ते दे पुत्रा मेरे खिडौने पाड़ने। जंगल दुकान मेरी मां ने पाई, हुण बांदरी आनी है मारनी है। तेरा टेस्ट नहीं चंगा बांदरी, मार फिर। इत्थे गोली ना मारी। क्या? इत्थे मेरी दुन्नी है। अन्नी दे आसी इत्थे गोटा लवाया। ए कौन है? ए शिकार ने। मैं समझा बेकार ने। मैं शिकार दी पुजारी ना। शिकार करदे हो? खलोता के बैठा? शिकार हमेशा मैं खलोता ही कीता। मजा भी उसे दे ही। भाई सुत्ता बंदा शिकार करे तो बैड़ा लगता। तेरा निशाना दा मतलब है कच्चा है, डिंगा है तेरा निशाना? नहीं, बाद च हुंदा है। एदा निशाना घट्टा होना है। गुलेल इसनु चलाने नहीं आउंदी। अच्छा, इस बेवकूफ ने कल की कीता ने? की कीता? वट्टा गुलेल च पा के ते ऐं करके छिक्की सू। हां, आ छड्डन दी बजाय आ छड्ड बैठा। मुंह दे उत्ते वज्जा। आ मुंह दे उत्ते ते वज्जा, मुंह सज्जा होया नहीं? हां, इस वास्ते मैं कह सानू सिखा दियो आ निशाना। हां जी, चल ला फड़ की याद करेगा उस्ताद जी। है अदब होता है। अच्छा, अदब। हाँ जी, चल एक मिनट ठहरना। ओनू मारदा गंदे गाने चलाउंदा है बगैर। चल जी, घोड़े ते हाथ रख, घोड़े ते। अच्छा, ओ जा ले बच्चा बंदूक ते घोड़े। अच्छा जी, चल पिस्तौल फड़ घुट के जरा। अच्छा हाँ, सीना तान एंड
इंज नहीं किंज जरा इंज करके 200-300 बारी दसो इंज नहीं होना मैं बंदूक फाड़ लेना सीना तुसी तान लो चलो मजाक छड़ हेलो चल एक अख बंद कर अच्छा जी कर ले चल लता चोरियां कर केड़े काम आई शिकार सिखा नहीं सानू गंदे करना आई ਤੁਹਾਡੀ ਵਾਰ ਵੀ ਆਏ ਜਾਣੀ ਹਾਜੀ ਸਾਹਿਬ ਆਪਾਂ ਨੇ ਹਾਜੀ ਨੂੰ ਸਿਖਾ ਲਾ ਜੀ ਚਲ ਹਾਜੀ ਮੇਰਾ ਦਿਲ ਜ਼ੋਰ ਜ਼ੋਰ ਦੀ ਧੜਕਣ ਲੱਗ ਪਿਆ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਆ ਉਸਤਾਦ ਜੀ ਇਜਾਜ਼ਤ ਹੈ ਉਸਤਾਦ ਦਾ ਅਦਬ ਹੋਣਾ ਚਾਹੀਦਾ ਹੈ ਹਾਂ ਬੜਾ ਇਹ ਇਜਾਜ਼ਤ ਹੈ ਹਾਜੀ ਸਾਹਿਬ ਹੈ ਹੁਣ ਇੰਜ ਨਾ ਕਰਨਾ ਨਹੀਂ ਤੇ ਮੈਂ ਸਮਝਾਂਗਾ ਤੁਸੀਂ ਮੈਨੂੰ ਵੀ ਇਜਾਜ਼ਤ ਦਿੱਤੀ ਹੈ घोड़े चाक मारिया चल कुछ नहीं हुंदा किन्ने दिन होया तेल नहीं ना लाया थुक ला लें हाँ नहीं लाना बाद मैं भी चला है नरम होया जी चल सीना तान ऐ सीना ऐ सीनी है सीने ते गार आली ओ जाल ता फौज है पर जी हाँ जी चल कुट के फड़ जरा अच्छा आहा केनु फड़ना है बस तोर अपनी नु की बकवास है हाथ क्यों उठे जांदा है बस है ही बड़ा बदतमीज आया कीती कर इने मनना नहीं आ मैं वाडी दे आ थोर थोर जा जी चल जी सीना तान लई जी एक आंख बंद कर मैं आख्या जी मैं और जंगल च जावांगे की होया हां मैं याद आ गया छड्डा तुसी बंदे नहीं सही तुहानू शाना भी नहीं सही लाना आंदा असि जंगल च आ जांदे हां जंगल जाओ हां शिकार सिखावा नहीं इत्थे बंदे ज्यादा नहीं हां कुछ खा के आनी हां ओदा मतलब है कुछ खादा कर हां एक बंदे दा 32,000 खा गया और किन्ना खाए है तो सच्चा बंदा चलो ठीक है मेरे पीछे आ जाना ठीक है ठीक है हां ए जंगल च हुंदे हो जंगल च हां बंदियां दा की मजा हुंदा है जानवरां दा मजा होर है कुछ खाना पीना है हां जा खाया एडा मुड़ पुछना किस वास्ते सी संगी भली शिकार आई सी शिकार हो जांदी ते मजा आ जांदा अच्छा मेरी नानी कहंदी सी अल्लाह बख्शे वो कहंदी सी कि जदों सप नजर आवे ना ते सप वरगे बंदे दे कोल चले जाओ तानू सप कुछ नहीं करेगा ते आ जाओ कोई ऐसी गल नहीं जगह बनाई हुई है मेरी बात सुनो तुसी सप फाड़ लंदे हो सप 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 नहीं नहीं ओए मैं नहीं होला ए मुछा वाला चौधरी सप है ਪਾਡੀ ਸੇਤ ਤੋਂ ਮੈਨੂੰ ਲੱਗਦਾ ਹੈ ਕਿ ਤੁਸੀਂ ਸੱਪ ਫੜ ਲੈਂਦੇ ਹੋ ਹਾਂ ਫੜ ਲੈਣਾ ਜੇ ਸੁੱਤਾ ਹੋਵੇ ਤੇ ਜਾਗਦੇ ਨੂੰ ਮੈਂ ਵੀ ਹੱਥ ਨਹੀਂ ਪਾਉਂਦਾ ਔਰ ਪਾਣਾ ਵੀ ਨਹੀਂ ਚਾਹੀਦਾ ਇੱਕਦਮ ਇੰਜ ਕਰ ਦਿੰਦਾ ਹੈ ਕਿਸ ਤਰ੍ਹਾਂ ਇੰਜ ਕਰ ਦਿੰਦਾ ਹੈ ਮੇਰੀ ਗੱਲ ਸੁਣੋ ਐਡਾ ਖਤਰਨਾਕ ਸੱਪ ਐਡਾ ਨਹੀਂ ਐਡਾ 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 ਸੀ ਹੈ ਐਡਾ ਸੀ ਜਿੱਡਾ ਹੈ ਸੀ ਉਹਦਾ ਦੱਸ ਅਸੀਂ ਵੀ ਜ਼ੇਰ ਬਣਾਈਏ ਮਾਰਨ ਦਾ ਨੂੰ ਮੇਰੀ ਗੱਲ ਸੁਣੋ ਪਹਿਲੇ ਐਡਾ ਸੀ ਫਿਰ ਐਡਾ ਹੋ ਗਿਆ ਮੇਰੀ ਗੱਲ ਸੁਣੋ ਅੱਧਾ ਬਾਹਰ ਸੀ ਅੱਧਾ ਅੰਦਰ ਸੀ ਯਾਨੀ ਆਪਣੇ ਬਿੱਲ ਦੇ ਅੰਦਰ ਸੀ ਯਾਨੀ ਕਿ ਇਹ ਨਾਜ਼ਮ ਸਾਹਿਬ ਤੇ ਜੇ ਆਪ ਹਮ ਕਰਨਾ ਨਹੀਂ ਤੇ ਸੈਕਟਰੀ ਨੂੰ ਭੇਜਤਾ ਤੁਸੀਂ ਫੜ ਲੈਂਦੇ ਹੋ ਕਿ ਨਹੀਂ ਨਹੀਂ ਤੁਸੀਂ ਹੋ ਕੌਣ ਮੈਂ ਫਿਲਮ ਸਟਾਰ ਹਾਂ ਅੱਛਾ ਫਿਲਮ ਸਟਾਰਟ ਹੋ ਦਰਜਾ ਫਿਲਮ ਸਟਾਰਟ ਨਹੀਂ ਆਖੀ ਦੰਦਾ ਇਹਨਾਂ ਨੂੰ ਆਖੀਦਾ ਹੈ ਫਿਲਮ ਸਟਾਰਟ ਹੈ ਨਹੀਂ ਨਹੀਂ ਤੁਸੀਂ ਫਿਲਮਾਂ 'ਚ ਕੰਮ ਕਰਦੇ ਹੋ ਜੀ ਹਾਂ ਜੀ ਤੇ ਘਰਾਂ 'ਚ ਨਹੀਂ ਕਰਦੇ ਦੋਰੇ ਬੇ ਆ ਮੈਂ ਕਿ ਗੱਲ ਸੁਣੋ ਮੇਰੀ ਗੱਲ ਸੁਣੋ ਤੁਸੀਂ ਮੇਰੀ ਹੈਲਪ ਕਰੋ ਪਲੀਜ਼ ਇੱਕ ਮਿੰਟ ਇੱਕ ਸਵਾਲ ਮੇਰੇ ਜ਼ਿਹਨ 'ਚ ਜੀ ਜੀ ਇਹ ਤੁਸੀਂ ਫਿਲਮਾਂ 'ਚ ਕੰਮ ਕਰਦੇ ਹੋ ਹਾਂ ਜਿਹੜੇ ਡਾਕੂ ਘੋੜਿਆਂ ਤੇ ਹੁੰਦੇ ਨੇ ਹਾਂ ਤੁਸੀਂ ਡਾਕੂਆਂ ਕੋਲ ਡਰਦੇ ਹੋ ਕਿ ਘੋੜਿਆਂ ਕੋਲ ਓਬਵੀਅਸਲੀ ਡਾਕੂਆਂ ਕੋਲ ਅਨੇ ਮੇਰੇ ਜ਼ਿਹਨ 'ਚ ਘੋੜੇ ਹੀ ਸਨ
अच्छा एक सवाल मेरा भी है जी जी। ये जरा सब को चीमा तन चौक के ले जाना है हाँ। कोई पैसा भी देना है या मुफ्त भरी है? फिल्म ना सीन होंदा यार, मैं तोड़ को हेल्प मंगन आई हां। अच्छा होया का सीन होंदा है? होया की है? होया ऐसा में भरा मेरे आ हां किधर है? आओ भाई अंदर कौन कौन है? बाहर खड़ोते बाहर खड़ोते जी। सीन केड़ा कर रहे हो? बुकुआ पुशैन जे जी, ए ताड़ियां मज्जा दा तबेला नहीं। हां जी, ओ तो पता है। ओ गुज्जर की कहंदा साड़ियां मज्जा भी दूध सप वेख के दंदियां ने। अच्छा जी हां। होया की सी फिर? होया की असी उथे शूटिंग कर ले, गाना स्टार्ट होया सप इंज करके निकल। तुसी शान बड़ो मेरे। हां जी बिलकुल मुफ्त बार ठीक है। मैं शान डायरेक्टर। अच्छा मैं शान। हां डायरेक्टर कमर साहब ठीक है। उन्होंने मेनू क्या है कि तू हीरो को जाना है और की कहना है ते मैं जाके क्या है? मैं शान जाके क्या है? हट जा, तू ते शमी मारा ही बन गई है। मैं शान हां ठीक है। ए हीरोइन है ठीक है, ते तू सब तरह निकलना है ठीक, ताकि सीन पूरा हो जाए ठीक है। ठीक मैं आई हां। हां जानू निकल। ए सप नहीं कुत्ती है, मैडम जी सब नस गया, अपने मुंडे बढ़ने लगन आया सी, आ जाओ तुसी। ए कौन ने जी? ए जी प्रोड्यूसर ने। अच्छा पाकिस्तानी फिल्म तुसी बनाओगे? ओ जनाब बिस्मिल्ला, मैं तो तुहाडा इंतजार कर रहा सी। ओ आ गए क्यों नहीं बनाओ? ओए पाकिस्तान मान यार की हो गए अबे रखू होना बस। पहले फिल्म अच्छी ओए चौधरी साहब दे कामे ने करो ਤੁਸੀਂ ਸੱਪ ਫੜਨਾ ਹੈ? ਮੈਂ ਤੁਹਾਨੂੰ ਕਿਹਾ ਜੀ ਆ ਗਿਆ ਤੇ, ਕਿਉਂਕਿ ਗਾਣਾ ਸੱਪ ਵਾਲਾ ਹੈ। ਇੱਥੇ ਨਹੀਂ ਉਹਨੇ ਆਉਣਾ। ਕਿੱਥੇ ਆਣਾ? ਹਾਂ ਇੱਥੇ ਹਰ ਬੰਦੇ ਕੋਲ ਆਪਣਾ ਸੱਪ। ਮੇਰੀ ਗੱਲ ਸੁਣੋ ਬੈਠੋ ਜਨਾਬ, ਖਾਣੇ ਦੇ ਬ੍ਰੇਕ ਤੇ ਖਾਣਾ ਵੀ ਆਣਾ ਬੈਠੋ। ਅੱਛਾ ਜੀ ਖਾਣੇ ਦੇ ਬ੍ਰੇਕ। ਓ ਤੁਸੀਂ ਇੱਥੇ ਹੋ ਤੇ ਪੈਟਰੋਲ ਪੰਪ ਤੇ ਕਾਉਣੇ ਹੋ? ਤੈਨੂੰ ਮੈਂ ਕਹਿ ਰਿਹਾ ਚੌਧਰੀ ਸਾਹਿਬ ਨਾਲ ਤੂੰ ਗੱਲ ਕਰੇਗਾ। ਮੇਰੀ ਗੱਲ ਸੁਣ, ਮੈਂ ਚੌਧਰੀ ਚੌਧਰੀ ਨਾਲ ਮੈਂ ਗੱਲ ਕਰਨਾ? ਚੌਧਰਾਣੀ ਨਾਲ ਤੂੰ ਗੱਲ ਕਰ। ਕੋਮਲ ਨਾਲ ਤੂੰ ਗੱਲ ਕਰੇਂਗਾ ਸਾਡੇ ਵਿਆਹ ਦੀ? ਕੋਮਲ ਨਾਲ ਤੂੰ ਗੱਲ ਕਰੇਂਗਾ? ਉਹ ਚੌਧਰਾਣੀ ਨੂੰ ਵੇਖ ਕੇ ਮੈਂ ਘਬਰਾ ਜਾਣਾ। ਕਿਉਂ ਘਬਰਾ ਜਾਣਾ? ਅੱਲਾ ਦਾ ਵਾਸਤਾ ਹੀ ਨਾ ਕਰ, ਮੈਨੂੰ ਅਸਲ ਗੱਲ ਭੁੱਲ ਜਾਂਦੀ ਹੈ। ਸਲਾਮ ਅਲੈਕੁਮ। ਮੰਗਣੇ ਦੀ ਮਿਠਾਈ ਆ ਗਈ ਹੈ। ਮੰਗਣੀ? ਇਹਦਾ ਮਤਲਬ ਹੈ ਸਾਡੀ ਗੱਲ ਤੁਸੀਂ ਸੁਣ ਲਈ ਸੀ? ਨਹੀਂ ਨਹੀਂ, ਆ ਮੇਰੀ ਬੇਟੀ ਸੁੱਖਾ ਦੀ ਧੀ ਜਿਹੜੀ ਆ ਨਾ, ਉਹਦੀ ਮੰਗਣੀ ਹੋਣੀ ਆ। ਅੱਛਾ ਅੱਛਾ, ਅਸੀਂ ਸਮਝਿਆ ਸਾਡੀ ਮੰਗਣੀ ਦੀ ਗੱਲ ਹੋਣ ਲੱਗੀ। ਸਾਡੀ? ਚਲੋ ਅਰੋਟਾ ਰੁਪਈ ਰਹਿੰਦੀ ਆ। ਕਿੱਥੇ ਗਿਆ ਬਾਕੀ ਨੌਕਰ?
ढोलकी बजानी जा अपने घरों ढोलकी फड़ के लिया मंगनी अज फिर अज फिर की मतलब तू ना बजानी ढोलकी मेनू नहीं पता है सारे बजांदे ने सानू कोई भी नहीं बजान देंदा तेरी तू क्यों नहीं ढोल बजांदा ढोल बजाने वाली सोटी है गल क्यों नहीं करदा पिया फकीर आला ना दे चल दफाओ मैं तू ताला ना खोलिया कर ना बाहर निकलन दिया कर चौधरी साहब मैं ताला मार के उन्हें तरस भी ते आ जांदा है तरस भी ते आ कर बच्ची है बेचारी चौधरी साहब वाली सीट है तुसी हां सर तुसी उठे बैठे बड़ा ही बदतमीज है तेरा मैं की कर कुछ कर लो इधर आ गल है तो क्या भी रहने बे तो की तू मेरा मकसद भाई आ पई ये ढोलकी जे देखो तो फर्क या चौधरी जी को फर्क या अगले नु कुत्ती बना देने भी फिक्र आली गल पहले प्रौणा भी लेट हुण उहदा प्यो भी लेट ए खानदान ही लेट चौधरी साहब ने तो घंटा पहले ही आ जाना सी अस्सलाम वालेकुम सारा घर थोड़ी उड़ीक बैठा शुक्र है आ गए हो चलो हुण जाओ प्रौणे दा प्यो आ गया क्या चौधरी साडे दा आ गया रोड़े फा लो मेरा पुत्र बुला मेरा बड़ा दिल दास होया मुंडा पसंद आवे तो हरन पोपो कर देना ओ चौधरी तेरी माती बच गई है ए मेरा पुत्र नहीं जे तेरा पुत्र नहीं तो फिर कौन है तू दस कौन है मैं तो तुम दसन लगा तुसी मेरी गल ही नहीं सुनी ਤੁਸੀਂ ਕਿਹਾ ਪ੍ਰਾਹੁਣਾ ਆ ਗਿਆ ਆ ਗਿਆ ਚੀਜ਼ਾਂ ਖਵਾਉਣ ਲੱਗ ਪਿਆ ਨਾਲ ਬੱਚੀ ਭੇਜ ਦਿੱਤੀ ਮੈਂ ਕਿਹਾ ਚਲੋ ਸ਼ਹਿਰ ਆਇਆ ਇੰਜੋਏ ਸਹੀ ਮੈਂ ਪੁੱਛਣਾ ਪਿਆ ਆਪਣੀ ਸ਼ਨਾਖਤ ਕਰਾ ਤੂੰ ਹੈ ਕੌਣ ਹੈ ਸ਼ਨਾਖਤ ਮੇਰੀ ਇਹ ਜੀ ਮੈਂ ਚੋਰੀ ਸਾਹਿਬ ਦੇ ਪੁੱਤਰ ਦਾ ਕੰਮੀ ਆ ਉਹਨੇ ਪੈਸੇ ਲੈਣ ਭੇਜਿਆ ਸੀ ਅੱਗੋਂ ਤੁਸੀਂ ਕਿੰਨੂ ਚਪਵਾ ਤੇ ਮੈਂ ਠੀਕ ਹੈ ਤੇ ਤੂੰ ਪੈਸੇ ਮੰਗਣੇ ਸਨ ਬਗਾਰਤਾ ਜਾ ਕੇ ਨਾ ਖਰਾਬ ਸਤਿਆ ਨਾ ਜ਼ਲੀਲਾ ਟੁੱਟ ਮਰਦੇ ਹੁਣ ਤੱਕ ਜਾਣੇ ਤੈਨੂੰ ਹਯਾ ਨਹੀਂ ਆਈ ਤੇ ਕੰਮੀ ਹੋ ਕੇ ਸਾਡੇ ਤੋਂ ਆ ਕੇ ਝੂਠ ਬੋਲੇ चौधरी साहब ने बचपन का यार है बदतमीजी उस नाल करी जांदा बचपन का यार है गलती मेरी नहीं गलती तुहाडी है मैं रौला पा पा कहंदा मेरी ते गल सुनो तुहाडे किसी ने मेरी गल सुनी नहीं ओए असीं समझे तू परवाह ही आ बदतमीज कमी कमीन कमी छोटी दात दा कमी एन कटा जुतियां मार के चला कटो जे उसने कमी नु ही अपनी धी देनी सी ते मैं मर गया सा ठीक है चौधरी साहब चल दफाओ
तू आज ही आना है यार। ठीक है चौधरी साहब, ये तुहाडा आखिरी फैसला है तो मेरा फैसला भी सुन लो। मैं पूरे पिंड च रौला पा देगा कि एडे एडे किनो रिपोर्ट निकल आई है, किनो खाते गया, किन्ने चुपाए गया, हुण काम बिगड़ गया। मैं फैसला करना भाई, फैसला हुणे हुई है मेरा कि अज तो बाद इस घर दा जो आई सिर्फ तू है प्रौने है तू। मैं जी हाँ चल निकल, चल निकल, चल निकल, चल इंसान बन। देखना किस तरह यार, पागल से नहीं हो गया चौधरी तू नहीं यार, मां लाख गुस्सा ते मार दी ना सके इन कर किस लगे पता भी किस ने बदतमीजी की में करी थी जाहिल ना वे चौधरी। एक फैसला तू सुना है, एक फैसला मेरा भी सुन। आज तू बात तेरी मेरी यारी खत्म, तू मेरे लिए मर गया, मैं तेरे लिए मर गया। तू ओनु दफना, मैं ओनु दफना। शुक्र कर मेरे तू बच गया, नहीं तो तू मरना है। मरेगा तो ऐसे प्राणा है, और मेरा कलिया पानी नहीं मांगता। वो तेरी बहन का रिश्ता मांगता है। पागल ना बहन, ये कौन है? ओ ए जिस कुड़ी ना तेरी शादी हो रही है उसका मामा है। अच्छा, इन्हें तो पता ही नहीं है डेढ़ किलो। मैं क्या गल सुन, इतने फैसला हो चुकिया, मैं इन्हें अपना जवाई मान लिया। चौधरी कितने गई तेरी गैरत, ओए कमी साढ़े घर का जवाई नहीं बन सकता है। ओए क्यों नहीं बन सकता, फैसला मैं किया, तू कौन है? तू कर लिया ना फैसला। हाँ ते मेरा फैसला भी सुन ले, सीता गया प्रोलिया। तू जा, तेरे नाल वड्डी शेर कौन है? तू ते वड्डे शेरां नूं वी किधर कर दिता। मर्द जांदे ने जेला, चोरता नहीं जांदी, खाना खराबो। असीं खुसरे ही ठीक आ। खुसरे विच क्या? तेरे ते कदी कोई कुड़ी मरी नहीं? मेरे ते कल नहीं मर रही, उंज मैनूं वेख के भावें मर जावे कोई।
नहीं मरी इन हाथ ला जी डराउन दा मारिया ओदियां ठग जाना शुरू कर दंदियां ने आ तेरे ते हुस्सा नहीं बड़ा भाई डुल डुल पै रे डुल डुल ਇਹਨੇ ਕੋ ਲਾਣੇ ਤੇ ਤੇਰੇ ਤੇ ਹਰ ਕੁੜੀ ਨੇ ਤੇਰੇ ਵਾਲੀ ਆਣਾ ਯਾਰ ਸੋਚ ਯਾਰ ਕਤਲ ਹੋਇਆ ਇੱਥੇ ਕਤਲ ਤੂੰ ਕੀਤਾ ਕਿਨੇ ਤੂੰ ਮੈਂ ਕਦੀ ਚੂਹਾ ਨਹੀਂ ਮਾਰਿਆ ਕਤਲ ਤੂੰ ਕੀਤਾ ਕਤਲ ਤੂੰ ਕੀਤਾ ਕੀ ਮਤਲਬ ਸ਼ੇਰ ਕਾਟੇ ਨੇ ਕਤਲ ਕਦੀ ਕਿਧੜਾ ਨੇ ਵੀ ਕਤਲ ਕੀਤੇ ਨੇ ਅੱਛਾ ਮੈਂ ਕਤਲ ਕੀਤਾ ਕਤਲ ਤੂੰ ਕੀਤਾ ਕਤਲ ਮੇਰੇ ਦਾ ਪਾਉਣਾ ਤੂੰ ਕੁੜੀਆਂ ਮਰਨਗੀਆਂ ਤੇਰੇ ਤੇ ਸੋਹਣੀ ਤੋਂ ਸੋਹਣੀ ਕੁੜੀ ਰਹਿਣੀ ਹੈ ਤੇਰੇ ਤੇ ਇਹਦੇ ਤੇ ਕਤਲ ਪਵੇ ਤੇ ਕੁੜੀਆਂ ਮਰਦੀਆਂ ਨੇ ਐਸੀਆਂ ਵੈਸੀਆਂ ਮੇਰੇ ਤੇ ਤਾਂ ਵੈਸੇ ਮਰਦੀਆਂ ਨੇ पिछे जाके ना मुकड़ जाए बेफिक्र हो गए बेफिक्र हो जाए बेफिक्र हो मैं ही अंदर जाना ही जा तू होर कोई अंदर जावे ना जावे इन्हें अंदर जाना ही मैं कहना तू बेफिक्र हो जा मैं ही अंदर जाना ही तू बेफिक्र हो जा तेरी मां दे बच्चा जेल च मैं कहन दिया और तेरी फूफी का घर है मैं बदमाश गल खत्म मां जज ने जमे होना मैं तगड़ा नहीं रहा मेरी गल सुनो मैं दोवां दे पहले टेस्ट लवांगी टेस्ट ले तेरी मेहरबानी टेस्ट ना लई क्यों ऐ ना होवे मैं भी टीम चो निकल जावां चल कालिया टेस्ट दे मैनूं अच्छा टेस्ट इत्थे लैणे टेस्ट एडी तू टेस्ट आली तेरा टेस्ट जदे टशर बड़ा टशर वेख्या ई ओ कालिया कालिया तेरे दी वगाड़ा बनाया है केड़ा सुना दिया सुना तेरे ने नाले कीता ऐसा जादू मेरे ते अच्छा वे काले मुंह वाले लखलाना तेरे ते ते कल की कह नहीं की तेरे ने नाले कीता ऐसा जादू मेरे ते वे कालिया लत्ता वाले मैं रह गई तेरे ते ਉਹ ਗੱਲ ਕਰਵੀ ਮੇਰੀ ਗੱਲ ਸੁਣੋ ਮੈਨੂੰ ਨਹੀਂ ਇਹ ਗਾਣੇ ਦੇ ਬਾਰੇ ਨਾ ਕਹਿਣਾ ਕਿਉਂ ਮੈਨੂੰ ਬੜੀ ਨਫ਼ਰਤ ਹੈ ਗਾਣਿਆਂ ਤੇ ਕੀ ਨਫ਼ਰਤ ਹੈ ਹਰ ਗਾਣਾ ਗੁਜਰਾ ਦੇ ਮਰਨ ਦੇ ਹਰ ਗਾਣਾ ਮਰਨ ਦੇ ਲੱਜ ਫੀ ਘੁੱਟ ਕੇ ਜੇ ਪਾਵੇ ਇੱਕ ਵਾਰ ਗੁਜਰਾ ਬਾਕੀ ਕੌਮਾਂ ਢਿੱਲੀਆਂ ਨੇ ਗੁਜਰਾ ਦਾ ਇੱਡਾ ਚੰਗਾ ਰਸਲ ਗੁਜਰਾ ਦਾ ਇੱਡਾ ਚੰਗਾ ਰਸਲ ਹੁੰਦਾ ਤੇ ਕੱਟੇ ਅੱਜਦੇ ਆਉਂਦੇ ਇਹਨੇ ਦੇ ਕਿਹੜੇ ਯਾਰ ਗੱਲ ਕੋ ਕਰਨ ਲਈ चंगड़ भी खालस पींदे तेन पता नहीं चंगड़ की चीज आदमी मशूक ने अज तक बदतमीजी की मैं तेरे लिए मरने मैं हिक दे रख के मरना मैनू गाना सुना
गाना सुना यार इनू ये अजकल दे गाने सुनने वालियां कुड़ियां आ सुना इन कुर्ती भी गिल्ली गिल्ली लाचा भी किल्ला किल्ला पिंडे ते फिरिया माया हत्ते रा टिल्ला टिल्ला बदला चो पानी अज चो गया मेरी हिक ते कतरा खल हो गया ओ बबलू अज किदा पछाण बैठा लगदा तेनू मैं क्या ही ना चल कोनी खा रहा बहुत तू बहुत तू तेरे को आप लेके आएगा यार एह जे गाने सुन दिया है की चल की है मन ये जी डांग फेर दा और सुना और कुछ फरवारा के डांग कईया ने फेरी आ चलो ये जी कुड़ी ने ओए गाना बोली जान रही है अभी मेरा मतलब तो और नवे जी गाने निकले हां नवे गाने निकले नवे गाने सुनो और सुना दे काली कुर्ती दे थल्ले आ गिशके दी बल्ले तेरे दे थल्ले की बलू आए ये पहले मरंडिया बनडिया ਇਹਨੂੰ ਕਿਤੇ ਜਮਾਗ ਦਾ ਵੇਖ ਤੁਹਾਨੂੰ ਪਤਾ ਲੱਗੇ ਮੇਰੀ ਗੱਲ ਸੁਣੋ ਤੁਸੀਂ ਦੋਵੇਂ ਬਾਸ ਨਹੀਂ ਆ ਰਹੇ ਮੈਂ ਜਾ ਕੇ ਬੇਗਮ ਸਾਹਿਬ ਨੂੰ ਮੀਰਾ ਨੀਰਾ ਨੀਰਾ ਫਰਗੋਦੇ ਲੈ ਲੈ ਵਿੱਚ ਨਾਲ ਜੇ ਕਿੱਥੇ ਚੱਲੀ ਜਾਣੀ ਸ਼ੁਕਰ ਕਰ ਤੇਰੇ ਨਾਲ ਗੱਲਾਂ ਕਰਨ ਦੇ ਅਸੀਂ ਵਿਆਹ ਕਰਨ ਦੇ ਬਾਰੇ ਚ ਸਮਝੀ ਕਿ ਨਹੀਂ ਨਹੀਂ ਤੇ ਸਾਨੂੰ ਕੌਣ ਮੂੰਹ ਲਾਉਂਦੀ ਹੂੰ ਕਮਲੀ ਨਾ ਹੋਵੇ ਤੇਰੀ ਹਾਂ ਇਹ ਜੀ ਗੱਲ ਕੋ ਨਹੀਂ ਗਈ ਘਬਰਾਇਆ ਨਾ ਕਰ ਤੂੰ ਕਿਸੇ ਗੱਲ ਤੋਂ ਨਹੀਂ ਚੱਲ ਲੈ ਬੇਫਿਕਰ ਹੋ ਜਾ ਤੂੰ ਕਾਹਦੇ ਲਈ ਹੱਥ ਲਾਉਂਦੇ ਆ ਯਾਰ ਸਾਲਿਆ ਮੈਂ ਇੱਥੇ ਪਤੀਸਾ ਵੇਚਣਾ ਆ ਪਤੀਸਾ ਵੇਚਣਾ ਆ ਮਸ਼ੂਕ ਸਾਡਾ ਹੋਵੇ ਤੇ ਤੂੰ ਕਿਹੜਾ ਮਸ਼ੂਕ ਆ ਉਹ ਗੱਲ ਹੀ ਸਮਝੀ ਕਿ ਨਹੀਂ ਮੈਂ ਜਾ ਕੇ ਕਹਿੰਦੀ ਆ ਬੇਗਮ ਸਾਹਿਬ ਨੂੰ ਬਹੁਤ ਹੀ ਕੱਟ ਵੀ ਜਾ ਜਾ ਮੈਂ ਕਹਿੰਦਾ ਜਲ ਮੈਂ ਚਲਾਈ ਮੈਂ ਪਤ ਪਿਆ ਮੈਂ ਵਾ ਪਿਆ ਪਤ ਪਿਆ ਓਏ ਖੜਾ ਜਾ ਯਾਰ ਆਜੋ हाथ चुके तेन मौला नहीं पूछना ही मैं दसा कानून चलन दिया ਮੇਰਾ ਚਾ ਚਬਰੂ ਕੱਢਣਾ ਹੀ ਮੇਰਾ ਚਾ ਚਬਰੂ ਕੱਢਾ ਆਏ ਤਿੰਨ ਚਾਰ ਸਿਪਾਹੀ ਮੈਨੂੰ ਕੀ ਕਹਿੰਦੇ ਓਏ ਨਰਸਰੀਆ ਬਤਾ ਨਰਸਰੀਆ ਨਰਸਰੀਆ ਸਾ ਸਾਰੇ ਹੱਤੇ ਆ ਨਰਸਰੀਆ ਲਿਆ ਤਿੰਨ ਸਾਰੇ ਬਥਾ ਮਾਰਨਾ ਤੂੰ ਕਿਹੜਾ ਮਾਰ ਸ਼ੁਰੂ ਕੀਤੀ ਆ ਬੰਦਾ ਬੰਦਾ ਤੇਰੀ ਮੈਂ कैदी की कहे शान कला आया ममर राणा कि कदर जरा पै गया बड़ा बड़े बड़े कदर की ऐसी गल नहीं गई ਕੀ ਕਰਾਂ ਮੈਨੂੰ ਦੱਸ ਮੈਂ ਚੌਰੀਆਂ ਹੱਥ 'ਚ ਕੀ ਫੜ ਗਿਆ ਵਾਂਗਰ
थाने फड़वा के घर तू खाली कर दिता बस हूं छत बह के ना घर दी गल्लां करांगे मार मार के बुरा असर कर दिता बहुत जुलम किया गिटा भी किड़ा किड़ा एडी सट भरनी लगती कुछ हिसाब ही नहीं हाए मारिया नहीं सिपाही एक पुंजे मारी जावे ना मैं नजर ही नहीं आ रहा खुदा की कसम जे किसे सिपाही ने मेनू हाथ भी लाया ठुड्डियां नाल मार सारे केस पाई जांदे ने इहदे ते चरस दा केस पा दिओ मारिया भी तशरीफ दे उत्ते तेरे पिछे रन गए तेरे पिछे सियाने ने सच क्या रन्ना दी यारी ये दो दो यार बना लेंदिया ये खून जिगर दा पी लेंदिया हथी यार मरवा लेंदिया इस्लामी फिक्रे निकलन दे बोता मारिया हुण तू मारना मार मार के कान ही बंद करता मैं दुध क्यों नहीं क्यों मैंने दुध च मासा ग्रीस पा देनी है लेकिन हुण मैं तेरिया सट्टां दे उत्ते जुतियां मारांगा पीसीओ खोल के बैठा एक सिख आके ना ससरी अकाल कहना नहीं लोकल काल मैं
ਬਦਤਮੀਜ਼ੀ ਕਰਨਾ ਮੈਂ ਕੁੜੀ ਨਾਲ? ਉਹ ਚਲੂ ਕਿੱਥੇ ਗਈ ਸੀ? ਕਿੱਥੇ ਗਈ ਸੀ? ਗਈ ਸੀ ਆਪਣੇ ਯਾਰ ਨੂੰ ਮਿਲਣ। ਓਏ ਤਮੀਜ਼ ਨਾ ਗੱਲ ਕਰ, ਉਹਦਾ ਮੰਗੇਤਰ ਖਬਰਦਾਰ ਯਾਰ ਜੂੜ ਕੇ ਆ ਤੇ। ਆ ਚੌਧਰੀ ਤੇਰੀ ਅਕਲ ਕਿੱਥੇ ਮਰ ਗਈ ਏ? ਓਏ ਇੱਕ ਕੰਮੀ ਨਾਲ ਵਿਆਹ ਟੁਰਿਆ ਹੈ ਤੂੰ? ਮੈਂ ਕੰਮੀ ਨਾਲ ਵਿਆਹ ਦਾ ਫੈਸਲਾ ਕਰ ਲਿਆ, ਮੈਂ ਉਹਦਾ ਪਿਓ ਆ, ਤੂੰ ਕੌਣ ਹੈ? ਮੈਂ ਉਹਦਾ ਮਾਮਾ ਵਾਂ। ਓ ਤੇਰੇ ਮਾਮੇ ਦੀ ਹਾਥੀ ਦੀ ਤੈਸੀ? ਆ ਮੇਰਾ ਡੰਗਿਆ ਪਾਣੀ ਨਹੀਂ ਮੰਗਦਾ। ਤੇਰਾ ਡੰਗਿਆ ਕੀ ਛੋਰਾ ਮੰਗਦਾ? ਕੰਜਲ ਕੰਮ ਕਰ ਜਾ ਕੇ ਆਪਣਾ। ਇੱਕ ਵਾਰੀ ਤੇ ਬਚ ਗਿਆ ਚੌਧਰੀ, ਦੁਬਾਰਾ ਨਹੀਂ ਉਹ ਪੁਰਾਣਾ ਬਚੇਗਾ। ਜਾ ਕੰਮ ਕਰ ਜਾ ਕੇ, ਬਚੇਗਾ ਨਹੀਂ। ਅੱਪਾ ਹਾਂ, ਮਾਮੇ ਨੂੰ ਰੋਕ। ਮਾਮਾ ਵੈਗਨ 'ਚ ਬਹਿਣ ਲੱਗਾ ਪੁਰਾਣਾ। ਉਹ ਕੁਛ ਨਹੀਂ ਹੁੰਦਾ ਪੁੱਤਰ, ਜਦ ਤੱਕ ਤੇਰਾ ਪਿਓ ਜਿਉਂਦਾ ਪੁਰਾਣ ਦਾ ਕੋਈ ਬਾਹਰ ਵਿੰਗਾ ਨਹੀਂ ਕਰ ਸਕਦਾ। ਅੱਛਾ ਅੱਪਾ ਹੋਵੇ ਤੇ ਤੇਰੇ ਵਰਗਾ, ਧੀ ਹੋਵੇ ਤੇ ਮੈਨੂੰ ਵੀ ਤੇ ਹੱਥ ਲਾ ਲੈਂਦੇ ਨੇ। ਧੀ ਹੋਵੇ ਤੇ ਤੇਰੇ ਵਰਗੀ, ਮੈਂ ਪ੍ਰਾਹੁਣੇ ਨੂੰ ਪੁੱਤਰ ਬਚਾ ਲਿਆ, ਇਸ ਤਰ੍ਹਾਂ ਭਰੋਲੇ ਚ ਲੁਕਾਇਆ, ਕੰਧ ਦੇ ਉਹਨੇ ਖਲੋਤਾ, ਆ ਪ੍ਰਾਹੁਣਿਆ ਆ ਪੈਸੇ ਪੁੱਤਰ। ਉਹ ਹਸਪਤਾਲੋਂ ਨਿਕਲਿਆ ਨਾ, ਸਮਝੇ ਮੰਗਣ ਵਾਲਾ, ਉਹਨਾਂ ਨੇ ਦਿੱਤੇ ਨੇ। ਗੋਲੀ ਵੱਜੀ ਹੋ ਕਿ ਮੈਂ ਲੁੜੀਆਂ ਪਾ ਰਿਹਾ? ਇਧਰੋਂ ਨਹੀਂ, ਇਧਰੋਂ ਦਬਾ ਦੇ। ਅਸੀਂ ਤੇਰੇ ਪਿਆਰ ਦੀ ਖਾਤਰ ਗੋਲੀ ਖਾ ਲਈ। ਅੱਛਾ ਜੀ, ਗੋਲੀ ਬਲਾ ਕਿਉਂ ਖਾਦੀ? ਕਿਉਂ ਖਾਦੀ? ਐਡੇ ਐਡੇ ਕਿੰਨਾ ਹੁਣ ਵਿਆਹ ਕਰੋ ਮੇਰਾ, ਸ਼ਕੀਲ ਕੋਲ, ਸ਼ਕੀਲ ਕੋਲ ਮੇਰੇ ਵਿਆਹ ਦੀ ਵੀਡੀਓ ਬਣਵਾਣਾ। ਆਏ ਆਏ ਦਬਾ ਦੇ, ਜਰਾ ਵੀਡੀਓ ਬਣਵਾਵਾਂਗੇ ਪੁੱਤਰ। ਓਏ ਦਬਾ ਦੇ, ਦਬਾ ਦੇ। ਹੈਲੋ ਜੀ, ਆਏ ਸਹੀ ਤਰ੍ਹਾਂ ਦਬਾ। ਸਹੀ ਤੇ ਦਬਾ ਰਹੀ ਆ, ਮੈਂ ਨਹੀਂ ਦਬਾਣਾ। ਤੂੰ ਦਬਾਣਾ ਚਾਹੁੰਦੀ? ਬਾਈ ਹੁਣ ਤੇ ਸੱਟਾਂ ਬੜੀਆਂ ਲੱਗ ਗਈਆਂ, ਕੁਛ ਇਲਾਜ ਹੀ ਕਰ ਦਿਓ। ਮੈਂ ਕਹਿੰਦਾ ਇਹੋ ਜਿਹਾ ਇਲਾਜ ਹੋਏਗਾ, ਤੇਰਾ ਪੋਤੇ ਨੂੰ ਅੰਦਰ ਲੈ ਜਾ ਔਰ ਇਹਦਾ ਭਰਪੂਰ ਇਲਾਜ ਕਰ, ਮੈਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ। ਕੋਈ ਗੱਲ ਨਹੀਂ, ਅਸੀਂ ਅੰਦਰ ਜਾਈਏ ਤੇ ਤੂੰ ਸਾਨੂੰ ਵੇਖਦਾ ਰਹੀ। ਆ ਮੈਂ ਕਿਹਾ ਚਲੋ ਤੁਹਾਨੂੰ ਦੁੱਧ ਗਰਮ ਕਰਕੇ ਪਿਲਾਵਾਂ। ਨਹੀਂ ਨਹੀਂ, ਕਿੰਨੂ ਠੀਕ ਨੇ ਜਾਂ ਪੁੱਤਰ, ਸ਼ਿਕਾਇਤ ਦਾ ਮੌਕਾ ਨਾ ਮਿਲੇ ਕੋ ਮੈਨੂੰ। ਤੂੰ ਸਵੇਰੇ ਨਾ ਨਾਸ਼ਤਾ ਲੈ ਕੇ ਆਉਣਾ। ਤੇਰਾ ਕੋਈ ਭਰਾ ਨੀ ਬੈਠਾ ਇੱਥੇ ਆਵਾਜ਼ ਲਾਣ ਵਾਲਾ? ਕੋਈ ਨਹੀਂ, ਜਾਣਾ ਮੈਂ ਅੱਜ ਖੁਰਮ ਟ੍ਰੇਨਰ ਕੋਲ ਜਾਣਾ ਕੱਪੜੇ ਲੈ। ਵਾਲੇਕੁਮ ਸਲਾਮ ਪਿਆਰੇ ਬੱਚੋ, ਅੱਜ ਮਾਸਟਰ ਨੰਬਰ 6 ਪੜ੍ਹੇਂਗੇ। ਕਿਹੜੇ ਬੱਚੇ ਓਏ? ਸਾਰੇ ਬੱਚੇ ਹੀ ਨੇ, ਇੱਥੇ ਕਿਹੜਾ ਬਾਬਾ ਬੈਠਾ? ਇਹ ਤਾਂ ਦੱਸ ਮੈਨੂੰ ਛਲਾ ਦੀਏ। ਮੈਂ ਕੀ ਦੱਸਾਂ ਤੈਨੂੰ? ਨਹੀਂ ਕੁਛ ਤੇ ਦੱਸ ਦਿਆ। ਕੌਣ ਤੁਸੀਂ? ਤੁਹਾਡੇ ਖਾਵੰਦ। ਹੈਲੋ, ਫੋਨ ਵਾਲੇ ਤਮੀਜ਼ ਨਾਲ ਅੱਲਾ ਦਾ ਕੋਈ ਪਤਾ ਲੱਗਦਾ? ਨੇਕੀ ਕਰੋ, ਸ਼ੇੜਾ ਦਰਿਆ ਮੈਂ ਡਾਲੋ। ਕੌਣ ਤੁਸੀਂ? ਬੱਤੀਆਂ ਬਾਲੋ, ਸਾਡਾ ਪਤਾ ਲੱਗਿਆ। ਜਿੰਨੀ ਮਰਜ਼ੀ ਪੱਤੀ ਬਾਲ ਲਓ, ਅਖੀਰ ਤੇ ਤੁਹਾਨੂੰ ਮਾਚਿਸ ਜਲਾਉਣੀ ਪੈਣੀ। ਜੀ ਤੁਸੀਂ ਮੈਨੂੰ ਜਾਣਦੇ ਨਹੀਂ? ਅੱਛਾ ਤੁਸੀਂ ਕੀ ਚੁੰਝ ਵਾਲੇ ਜਾ ਜੋ ਮੈਂ ਯਾਰ, ਜਿਹੜੀ ਕੁੜੀ ਨਹੀਂ ਠਰਕ ਤੋਂ ਬਗੈਰ ਗੱਲ ਹੀ ਨਹੀਂ ਕਰਦੇ ਵੀ, ਉਹ ਮੈਂ ਕਿੱਥੇ ਲੈ ਜਾਵਾਂ ਇੰਨਾ ਹੁਸਨ? ਮੈਨੂੰ ਦੱਸ ਦਿਓ, ਉਹ ਮੈਨੂੰ ਤੇ ਸਕੇ ਘਰ ਨਹੀਂ ਅੱਜ ਕੱਲ੍ਹ ਬਰਦਾਸ਼ਤ ਕਰਨ ਦੇ। ਵਜ੍ਹਾ ਹੁਣ ਕੀ ਪਤਾ, ਮੈਨੂੰ ਪਤਾ ਨਹੀਂ ਲੱਗਣਾ ਵੀ ਬਹੁਤਾ ਹੁਸਨ ਆ ਗਿਆ। ਕੱਲ੍ਹ ਮੈਂ ਕਿਹਾ ਮੁਕਾਬਲਾ ਹੁਸਨ 'ਚ, ਉਹ ਅੱਗੋਂ ਪਤਾ ਨਹੀਂ ਕਿੱਥੇ ਨਿਕਲ ਗਿਆ। ਫਿਰ ਸਾਰਿਆਂ ਨੂੰ ਨਾਮਤ ਹੋਇਆ, ਮੈਨੂੰ ਗੋਲੀ ਦਾ ਆਰਡਰ ਹੋ ਗਿਆ, ਮੈਂ ਉਹਨਾਂ ਨੇ ਚੌੜਾ ਹੋ ਗਿਆ ਫਿਰੀ ਜਾਣ ਡਿਆ। ਆਰਾਮ ਨਾਲ ਜ਼ਰਾ, ਆਰਾਮ ਨਾਲ ਹੀ, ਮੈਂ ਆਰਾਮ ਨਾਲ, ਮੈਂ ਤਾਂ ਨਹੀਂ। ਜਦੋਂ ਅਗਲੀ ਕਹਿਣ, ਜਦੋਂ ਕੋਈ ਪ੍ਰਾਹੁਣਾ ਕਵੇ ਨਾ ਆਰਾਮ ਨਾਲ ਤੇ ਆਰਾਮ ਨਾਲ, ਆਰਾਮ ਨਾਲ ਚੰਗੀ ਨਹੀਂ ਇੱਥੋਂ। ਮੈਂ ਆਖਣ ਜੁੜਿਆ ਨਹੀਂ, ਅੱਲਾ ਦੀ ਕਸਮ ਨਹੀਂ। ਮੈਂ ਤੈਨੂੰ ਵੀ ਕਹਿਣੀ, ਮੇਰਾ ਬਦਤਮੀਜ਼ ਨਾ ਕਰ। ਬਦਤਮੀਜ਼? ਤੂੰ ਵੱਡੀ ਫੁੱਫੋ ਮੇਰੀ, ਮੈਂ ਤੈਨੂੰ ਵੀ ਕਹਿਣੀ ਆਰਾਮ ਨਾਲ ਚੱਲ। ਤੇਰੇ ਨਾਲ ਖਲੋਤੀ, ਆਰਾਮ ਨਾਲ ਗੱਲ ਕਰ ਉਹਦੇ ਨਾਲ। ਐਨੀਆਂ ਗੱਲਾਂ ਕਰਨੇ ਕਾਲਿਆ,
गटर बंद सी साल तो फोन ते कोई गल हो रही यही कही जी आपके फोन पे मतलूबा सहूलत मौजूद नहीं चिट्टे रंग दा सोहना काटन दा सूट पाया इंज लगा जिवें चूने च कां फसिया है। हाँ जी मैं क्या कुड़ी दे घर जाना है। अच्छा। मैं को फल फूल लिया को 35-36 किलो शापर ते लब्बा नहीं मैनू। अच्छा। मैं खोती रीढ़ी दे रख के उन्होंने बूहे दे के गया है। हाँ। अगे जंदरा वजाया सी जंदरा वजाया। हाँ। फिर उस फल दा की कीता वो बस घट वध करके उत्थे ही सौदा बेचा सारा फिर मैं 35 रुपए किलो उन्हें लिता सी ते 4 रुपए किलो बेचिया सारे फल नु हाथ लाता इन्हें। मेरी गल सुन हाथ ना ला तुहाडी बड़ी मेहरबानी मैनू वीकनेस शुरू हो जांदी है। चौल चूल पौने पैदे छिलड़ा समेट दिंदी है छिल के दे सकने तेनू मजा नहीं है। चल चल कालिया जी ए कौन है भज्जा दे आंजा है जिवें तेरी सकी भतीजी निकल आई आ जा लिया बच्चा सुखन की सहेली है जा जा के ते ए दो बोतल लेके आ तू नहीं पीनी मतलब है कि तुसी दो वाले नहीं पीनी वो तो यही पीनी जा ले क्या मेरा सुखा नहीं से सुखा तो रे सवेर दा आराम नाल जरा किथे जा के वर जन्ना है हया तेरे विच नहीं रह गई जाल ना मैं समझाया जी कोई ऐसी गल नहीं दम्मी ना तुहाडा इंज फिर वही हरकत की है ना तैनू पाए गए ने चस्के जिवें मैं तेनू जानदा नहीं सोने पिछे को बंदा खलोता चुम्मे पम्मे सारे आईडिया सहेलियां बनिया करनी है कदी काले दे लाके नाते वे है नहीं गोरियां च करा मात नहीं कदी कालियां दे करा मात वे है नहीं लखा बाल रखे कदी काले दा जम के बाल ते वे
ਜਿਨ੍ਹਾਂ ਦੇ ਮਾਂ ਪਿਓ ਦੀ ਆਪਸ 'ਚ ਸੁਲਾ ਨਹੀਂ ਹੁੰਦੀ ਉਹਨਾਂ ਦੀ ਔਲਾਦ ਦਾ ਹਾਲ ਤੇ ਵੇਖ। ਦੱਸੋ ਕੀ ਖਾਣਾ ਪੀਣਾ? ਕੀ ਖਾਣਾ? ਦੇਖੋ ਕੁਝ ਪੁੱਛਿਆ ਨਹੀਂ ਮੈਨੂੰ ਹਾਲੇ ਤੱਕ। ਮੇਰੀ ਖਿਆਲ ਹੈ ਇਹਨੂੰ ਕੁਝ ਗਰਮ ਗਰਮ ਖਾਣਾ ਚਾਹੀਦਾ। ਕੀ ਰੇਣੇ ਜੀ ਮੈਂ ਤੁਹਾਨੂੰ ਦੱਸਾਂ ਵੀ ਓਏ ਛੇ ਜੀ ਈਜ਼ੀ ਲੈਂਡ ਆ ਤੁਸੀਂ ਮੈਨੂੰ। ਹਲੋ ਈਜ਼ੀ ਲੈਂਡਾ ਹੋਏਗਾ ਤੂੰ ਹੁਣ अंजमन शदारी इना शीन शबू शबू तो यार नवी कुड़ी नहीं आई जी शबू सारिया खातिया मैं सलाम नहीं किया मेनू पता ना जवाब नहीं देना भी नहीं ना पता तू अहले किताब है मैं क्या ताकि तू मेरे कोल ही खलो जा ओ क्यों ताकि मन नजर ना लगे मेनू भावे लग जावे अच्छा मेरी गल सुन जी जी कुछ गरम गरम ले के आ जैसे मैं तुम्हारे वास्ते सरिया तत्ता करके ले आऊंगा ले दे हसण वाली केड़ी गल है मेरा तो फौरन टेंपरेचर लो जांदा थुक्का नहीं शबनम दे कतरे ही तेरी मां का खसम बन जाना मर जा ਇਹਦਾ ਸੋਹਣਾ ਪੀਸ ਵੇਖ ਕੇ ਤੇ ਗੱਲ ਕਿਹਦੀ ਕਰਨ ਦੇ ਆ ਇਹ ਸਾਰੇ ਚਵਲ ਐ ਮੈਂ ਤਾਂ ਕੁਝ ਖਾਣ ਤੇ ਲੱਗੀ ਆ ਤੁਸੀਂ ਲਿਆ ਵੈਸੇ ਬੜੇ ਅਫਸੋਸ ਦੀ ਗੱਲ ਐ ਮਾਂ ਨਾਲ ਕੀ ਹੋਇਆ ਦਾਦੀ ਸਹੇਲੀ ਦੀ ਮੰਗਣੀ ਸੀ ਔਰ ਤੁਸੀਂ ਇੱਥੇ ਆਏ ਜੀ ਇੱਥੇ ਉਹ ਜਸ਼ਨ ਹੋਇਆ ਮੈਂ ਤਾਂ ਦੱਸ ਨਹੀਂ ਸਕਦਾ ਓਏ ਮੇੜਿਆ ਦਿਲ ਕੇ ਅਰਮਾਸ ਹੋਵੇ ਬਹਿ ਕੇ ਬੜਾ ਸੋਚਿਆ ਸੀ ਕਿੱਥੇ ਭੰਗੜੇ ਪਾਵਾਂਗੀ ਪਰ ਇਹਨੇ ਮੈਨੂੰ ਬੁਲਾਇਆ ਹੀ ਨਹੀਂ ਕੋਈ ਐਸੀ ਗੱਲ ਨਹੀਂ ਐ ਕਿਹੜੇ ਟਾਈਮ ਲੰਘਿਆ ਸਵੇਰੇ 9 ਵਜੇ ਤਾਂ ਮੰਗਣੀ ਹੋਈ ਐ ਅੱਛਾ 4 ਵਜੇ ਨੇ ਵੱਡੇ ਕਹਿੰਦੇ ਨੇ 5 ਵਜੇ ਤੱਕ ਤੁਸੀਂ ਗਾਣਾ ਕਰ ਸਕਦੇ ਹੋ ਅੱਛਾ ਮੈਂ ਯਾਨੀ ਤੇਰਾ ਮਤਲਬ ਮੈਂ ਗਿੱਧਾ ਭੰਗੜਾ ਪਾਵਾਂ ਪਾਣਾ ਪਾਵਾਂ ਤੁਹਾਨੂੰ ਉਹ ਕਿਉਂ ਲੈ ਜ਼ਰੂਰੀ ਮੰਗਣੀ ਸਹੇਲੀ ਦੀ ਅੱਛਾ ਹਾਂ ਚੱਲ ਠੀਕ ਐ ਮੈਂ ਹਾਂ ਜੀ ਤੂੰ ਕਹਿ ਰਿਹਾ ਤੇ ਫਿਰ ਪਾ ਦੇਣੇ ਬਾਤ ਆ ਗੋਲੀ ਮਾਰ ਦੇਂਗਾ ਤੂੰ ਰਾਣੀ ਗੋਲੀ ਉੱਚੀ ਨਾ ਬੋਲੋ ਸਾਡੀ ਬਦਨਾਮੀ ਹੋ ਜਾਏਗੀ ਬਦਨਾਮੀ ਤੇ ਹੋ ਗਈ ਏ ਉਹ ਚੱਲੀ ਦਾ ਵਿਆਹ ਨਹੀਂ ਹੋਇਆ ਉਹਦੇ ਘਰ ਬੱਚਾ ਹੋ ਗਿਆ ਹੋਇਆ ਕਿਵੇਂ ਇੱਕ ਕਾਮਿਆਂ ਨੂੰ ਬੁਲਾਓ ਆ ਬਾਹਰ ਆ ਖਬਰ ਕੀ ਹੋਇਆ ਚਾਚਾ ਬਾਹਰ ਓਏ ਰੋਲਾ ਹੀ ਪਾਈਆ ਨਾ ਕੀ ਹੋਇਆ ਚੁੱਪ ਮਾਸ਼ਾਅੱਲਾ ਚਲੋ ਜੀ ਸਾਹਿਬ ਸ਼ੂਟਿੰਗ ਤੋਂ ਆਏ ਹੋ ਆ ਜਿਹੜੀ ਸ਼ੂਟਿੰਗ ਅੱਜ ਮੈਂ ਤੁਹਾਡੇ ਨਾਲ ਕਰਨੀ ਹੈ ਨਾ ਸਾਰਾ ਜੱਗ ਵੇਖੇਗਾ ਹੋਇਆ ਕੀ ਮੈਂ ਚੌਧਰੀ ਬਣਾਂਗਾ ਬਕਵਾਸ ਬੰਦ ਕਰੋ ਕਮੀਆਂ ਪਹਿਲੇ ਮੈਨੂੰ ਇਹ ਦੱਸੋ ਇਸ ਘਰ 'ਚ ਕੰਮ ਕਿਹਨੇ ਲਗਾਇਆ ਕਿਹੜਾ ਜੀ ਉਹ ਚੱਲੀ ਦੇ ਘਰ ਬੱਚਾ ਹੋਇਆ ਮੁਬਾਰਕ ਹੋਵੇ ਮੈਂ ਪੁੱਛਣਾ ਤਾਂ ਵਿਆਹ ਨਹੀਂ ਕੀਤਾ ਤੇ ਬੱਚਾ ਕਿਵੇਂ ਹੋਇਆ ਇਹ ਸਾਨੂੰ ਨਹੀਂ ਪਤਾ ਇਹ ਤੁਹਾਡੇ ਤੋਂ ਕਿਸੇ ਵੀ ਸਾਡੇ ਤੇ ਇਲਜ਼ਾਮ ਲਾਉਂਦੇ ਚੋਈ ਸਾਹਿਬ ਇਸ ਘਰ ਦੇ ਵਿੱਚ ਪ੍ਰੋਣਾ ਵੀ ਰਹਿੰਦਾ ਉਹਦੇ ਤੇ ਇਲਜ਼ਾਮ ਨਹੀਂ ਲਾਉਂਦੇ ਇਸ ਕਰਕੇ ਕਿ ਉਹ ਤੁਹਾਡਾ ਜੁਆਈ ਹੈ ਨਹੀਂ ਓਏ ਇਨਸਾਫ ਸਭ ਨਾਲ ਇੱਕ ਜੈਸਾ ਹੋਏਗਾ ਪ੍ਰੋਣਾ ਨੂੰ ਵੀ ਬੁਲਾਓ ਇੱਥੇ ਆ ਪ੍ਰੋਣਾ ਆ ਪ੍ਰੋਣਾ ਹਾਂ ਚਲ ਸਾਹਿਬ ਇੱਧਰ ਆ ਪੁੱਤਰ ਕੀ ਹੋਇਆ ਇਸ ਘਰ 'ਚ ਬੜਾ ਵੱਡਾ ਕੰਮ ਹੋ ਗਿਆ ਮੇਰੇ ਤੋਂ ਚੋਰੀ ਉਹ ਚੱਲੀ ਦੇ ਘਰ ਬੱਚਾ ਹੋ ਗਿਆ ਤੇ ਉਹਦਾ ਵਿਆਹ ਵੀ ਨਹੀਂ ਹੋਇਆ ਹਾਂਜੀ ਇਹ ਕਿਵੇਂ ਹੋਇਆ ਇਹ ਫਿਰ ਸਾਇੰਸ ਹੀ ਜੇ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਬੁਲਾਓ ਚੱਲੀ ਨੂੰ ਲਾਲੀ ਇਸ ਗਾਣੇ ਦਾ ਬੱਚੇ ਨਾਲ ਕੀ ਤਲਕ ਹੈ ਚੌਧਰੀ ਸਾਹਿਬ ਮੈਂ ਤੁਹਾਡੇ ਸਿਰ 'ਚ ਖੇ ਪਵਾਤੀ ਏ ਕੋਈ ਗੱਲ ਨਹੀਂ ਪੁੱਤਰ ਸ਼ੁਕਰ ਕਰ ਅੱਲਾ ਨੇ ਜੰਨੀ ਦੇ ਦਿੱਤੀ ਮੈਂ ਕਹ ਪੁੱਤਰੀ ਗੱਲ ਦੱਸ ਇਹਦੇ ਪਿਓ ਨੂੰ ਤੂੰ ਪਛਾਣ ਨਹੀਂ ਹਾਂ ਦੌੜ ਗਿਆ ਕਿੰਨੇ ਚਿਰ ਦਾ ਖਾਨਾ ਖਰਾਬ ਦਾ ਪੁੱਤਰ ਉੱਥੇ ਤੂੰ ਦੱਸੇਂਗੀ ਦਾ ਪਿਓ ਕੌਣ ਹੈ ਹਾਂ ਚੋਈ ਸਾਹਿਬ ਮੈਂ ਤਾਂ ਹੁਣੇ ਦੱਸਣੀ ਆ ਇਹਨਾਂ ਜੋ ਪਛਾਣ ਹਾਂ ਕੌਣ ਮੇਰੇ ਕੋ ਤੇ ਕਸਮ ਚੁਕਾ ਲਓ ਮੈਨੂੰ ਤੇ 2 ਸਾਲ ਹੋ ਗਏ ਕਿ ਇਹਨੇ ਜਵਾਬ ਦਿੱਤਾ ਕੀ ਬਕਵਾਸ ਕਰ ਰਿਹਾ ਤੈਨੂੰ ਤਾਂ ਕਿਸੇ ਨੇ ਕਦੀ ਖਾਤਾ ਜਵਾਬ ਨਹੀਂ ਦਿੱਤਾ
ਉਹ ਸਕੀਮ ਦਾ ਫੋਨ ਅੱਜ ਆਇਆ ਕੀ ਕਹਿੰਦਾ ਕਹਿੰਦਾ ਘਰ ਕੋਈ ਨਹੀਂ ਅੱਜ ਆ ਜਾ ਚੱਲ ਪੁੱਤਰ ਪਛਾਣ ਨਹੀਂ ਨਹੀਂ ਮੈਂ ਕਿਨੂੰ ਆਲਾ ਆ ਛੋਟੇ ਫਰੂਟ ਨਾਲ ਮੇਰਾ ਕੋਈ ਤਲਕ ਨਹੀਂ ਤੇ ਬੱਚੇ ਦਾ ਨੱਕ ਤੇ ਤੇਰੇ ਵਰਗਾ ਹੈ ਅਵੇ ਜੰਨੀ ਲੱਗ ਰਿਹਾ ਇੱਧਰ ਹੋ ਯਾ ਸਸਤੀਆਂ ਕੁੜੀਆਂ ਨੂੰ ਈਜ਼ੀ ਲੋਡ ਕਰਾਉਣ ਵਾਲਿਆਂ ਵੱਡਿਆ ਬਗੈਰ ਤਾਂ ਇਹ ਕਿਹੜੀ ਪਾਗਲ ਜਿਹਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਨਹੀਂ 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 ਮਾਮੂ ਮਾਮੂ ਅੱਗੇ ਨਹੀਂ ਆ ਬੋ ਵਾਲਾ ਗਟਰ ਵੀ ਮੇਰਾ ਪੀਸ ਨਹੀਂ ਨਹੀਂ ਮੈਨੂੰ ਪਤਾ ਮੇਰੀ ਤਸੀਰ ਠੰਡੀ ਆ ਬਚ ਗਏ ਬਚ ਗਏ ਓਏ ਠਹਿਰ ਜਾ ਇੱਥੇ ਐ ਚਿੜੀ ਅੱਗੇ ਆਓ ਇਹ ਕੀ ਕੀਤੇ ਸਸਤੇ ਅੰਬ ਚੁੱਪਣ ਵਾਲਿਆ ਓਏ ਜ਼ਾਲਮਾ ਸਾਹਿਬ ਇਹ ਕੀ ਬੇਗੈਰਤੀ ਕੀਤੀ ਨੇ ਮੈਂ ਨਹੀਂ ਕਮਾਇਆ ਤੇ ਕੋ ਗੱਡੀ ਕਿੱਥੋਂ ਆਈ ਵੀ ਉਹ ਤੇਰੀ ਧੀ ਸੀ ਮੈਂ ਤੁਹਾਨੂੰ ਦੱਸ ਰਹੀ ਹਾਂ ਚੌਧਰੀ ਸਾਹਿਬ ਇਹ ਹੀ ਕਹਿੰਦਾ ਸੀ ਅਰਨ ਪੋਪੋ ਚੌਧਰੀ ਸਾਹਿਬ ਮੇਰੇ ਕਾਕੇ ਦਾ ਆਪੂ ਇਹ ਟੈਡੀ ਬੱਕਰੀ ਏ ਦੱਸ ਨਹੀਂ ਇਹ ਕੀ ਕੀਤਾ ਹਾਜੀ ਸਾਹਿਬ ਆਉਂਦੇ ਸ਼ੁਰੂ ਹੋ ਗਏ ਉਹ ਆ ਜਾ ਲੋ ਇਹ ਗੱਲ ਨਹੀਂ ਹੈ ਵੀ ਨਿਕਾਹ ਨਹੀਂ ਕੀਤਾ ਅੱਛਾ ਮੈਂ ਇਸ ਨਾਲ ਨਿਕਾਹ ਕੀਤਾ ਹੈ ਉਹ ਕਿਵੇਂ ਇਸ ਨੇ ਇੱਟ ਮਾਰੀ ਇੱਕ ਮੇਰੇ ਪੈਰ ਦੇ ਉੱਤੇ ਅੱਛਾ ਦੋ ਇੱਟਾਂ ਮਾਰੀਆਂ ਮੌਲਵੀ ਦੇ ਸਿਰ ਦੇ ਵਿੱਚ ਅੱਛਾ ਉਹ ਸਾਡਾ ਨਿਕਾਹ ਪੜਾ ਦਿੱਤਾ ਆ ਤਿੰਨ ਇੱਟਾਂ ਨਾਲ ਹੋ ਜਾਂਦਾ ਹੁੰਦਾ ਚੌਧਰੀ ਸਾਹਿਬ ਹਾਂ ਕੁਦਰਤੀ ਮੈਂ ਰਹਿਮ ਦਿਲ ਬੰਦਾ ਅੱਛਾ ਮੈਂ ਸੋਚਿਆ ਬਈ ਇਸ ਦੀ ਸ਼ਾਦੀ ਹੋਣੀ ਨਹੀਂ ਹਾਂ ਤੇ ਮੈਨੂੰ ਕਿਸੇ ਦੇਣੀ ਨਹੀਂ ਇਨਸਾਨ ਦਾ ਪੁੱਤਰ ਤੇਰੇ ਨਾਲ ਵੀ ਕਰ ਲਾਂਗੇ ਲੇਕਿਨ ਤੇਰੇ ਨਾਲ ਮੈਂ ਹਕੀਕਾ ਕਰ ਲਾਂ ਸੋਨਿਆ ਉਹ ਤੇ ਉਹਨਾਂ ਨੇ ਮੰਨ ਲਈਆਂ ਸਾਡੇ ਹਿੱਸੇ ਚ ਤੁਰਾਂਗੀ ਆਉਣੀ ਉਹ ਮੈਂ ਤੁਹਾਨੂੰ ਦੱਸਿਆ ਮੈਂ ਕਿਹਾ ਜੀ ਤੇਰੀ ਫੁੱਫੀ ਨੂੰ ਕੌਣ ਹੈ ਗੁੜਤੀ ਦਵੇ ਉਸ ਗੁੜਤੀ ਨਹੀਂ ਦੇਣੀ ਉਸ ਲਾ ਕੇ ਕੁੜਤੀ ਦੇ ਦੇਣੀ ਮੇਰੀ ਗੱਲ ਸੁਣੋ ਨਾ ਇਹ ਗੁੜਤੀ ਦਵੇ ਤੇ ਨਾ ਕੋਈ ਹੋਰ ਕੰਮ ਹੋਵੇ ਨਹੀਂ ਸਾਡੇ ਵਿਆਹ ਆ ਬੱਚੇ ਦੀ ਖੁਸ਼ੀ ਦੇ ਵਿੱਚ ਇੱਥੇ ਆ ਜਸ਼ਨ ਕਰੇਗੀ ਇਹਨਾਂ ਦਾ ਹਰਲ ਪੋਪੋ ਹੋ ਜਾਏਗਾ ਨਹੀਂ ਮੈਨੂੰ ਇਹਨੂੰ ਭੈਣ ਕਹਿ ਮੈਨੂੰ ਨਹੀਂ ਭੈਣ ਕਹਿ ਇਹਨੂੰ ਭੈਣ ਕਹਿ ਇਹ ਭੈਣ ਹਾਂ ਆਂਦੀ ਚਲੋ ਤੇਰਾ ਚਲੋ ਸਾਡੇ ਬੱਚੇ ਦੇ ਟੀਕੇ ਲਾਣਾ ਚਲੋ ਚਲੋ